कहिंदे कि खुशी ते तसल्ली कदे मंगिया नहीं मिलदी, इहो तां तरंग है मलंगा वाले दी। ते ए खुशी ते तसल्ली देण दे लई ऐसे दो कलाकार आ रहे हैं फिल्म लेके, नाम सबने सुनिया उस फिल्म दा और इन्हां कलाकारां दा भी। फिल्म दा नाम है जी अंग्रेज, ते नाम तो ही लग रहा है कि कुछ वखरा होने वाला है और ट्रेलर देखिया है, ट्रेलर वाकई कुछ हटके है। और किस तरह की मूवी होने वाली है यह जे मैं ही सब कुछ दस दंगा फिर उन्नी गल क्लीयर नहीं होनी। जेडे इस फिल्म दे नाल जुड़े हुए शख्स है वो अपने नाल है अमरिंदर गिल ते एम ए विर्क। अमरिंदर भाजी प्यार भरी सत श्रीकाल। सत श्रीकाल जी सारे सुनने वाले नूं भी मेरे वालों प्यार भरी सत श्री अकाल। एम ए विर्क जी आया नूं जी मेरे वालों भी सारा दा थैंक यू सो मच, सारा प्यार भरी सत श्रीकाल जी। ओके आपां इस फिल्म दा नाम अंग्रेज है ना, हां जी नाम वखरा हैगा, इह किवें फिल्म दे नाल जुड़े होया अंग्रेज? फिल्म दे विच मेरे करैक्टर दा नाम है जी अंग्रेज। ओके ते गेजा मेरा निकनेम है। ओके ते ए मेरे घर दे नूं पता नहीं की लगा कि उन्हां ने मेरा नाम अंग्रेज रखता, पता नहीं इन्हां ज्यादा लगा कि ए दुनिया तो वखरा शायद, ते क्योंकि जिहड़ी स्टोरी ओह वी पार्टीशन तो पहलां दी स्टोरी है। अच्छा हां जी। ते इस फिल्म दे विच जिहड़ी खास गल लगदी हैगी है कि भी ए फिल्म पुराने टाइम दे नूं सारे नूं दर्शांदी हैगी है ना। हां जी। ते ओह पुराने टाइम दी जिहड़ी झलक हैगी है ओह प्योर है या सिर्फ प्यार मुहब्बत नूं लै के ही पुराना टाइम हैगा? देखो जिहड़ी फिल्म दी स्टोरी है ओह ते एंटरटेनिंग स्टोरी है, रोमांटिक स्टोरी है, पर ओहदे बैकड्रॉप दे विच असीं कोशिश कीती सी कि सारीयां चीज़ां ओह जिहियां जिहड़ियां असीं अज असीं मिस करदे आं, अज दी जनरेशन नूं बहुत सारीयां चीज़ां इहो जिहियां नवीयां लगणगियां जिहड़ियां हो सकदा उहनां दे मन च बहुत सारे क्वेश्चन इदां दे आउणगे जिहड़े अपने ओह दादा दादी नाना नानी नूं जाके पुछण, क्योंकि फिल्म शुरू होण तों पहलां असीं वी इस बारे काफी रिसर्च वी कीती, असीं काफी सारे बजुर्गां नूं मिले, उहनां तों पुराने किस्से पुछे, बड़ियां इहो जिहियां पुराणियां चीज़ां छोटी छोटियां ओह फिल्म एक्चुअली उस चीज ते आधारित ते नहीं है, पर फिल्म दे बैकड्रॉप दे विच असीं ओह सारियां चीजां इनक्लूड करन दी कोशिश कीती है, ते ओहदे नाल नाल असीं कॉस्ट्यूम्स दी गल जां सेट्स दी गल ओहदे उत्ते बिल्कुल भी कॉम्प्रोमाइज़ नहीं कीता। ते जिहड़ी इक मेन गल साडे मन च सी फिल्म शुरू करन तों पहलां ओह इह सी कि फिल्म जिन्नियां पुराणियां पीरियड फिल्म हुंदियां मोस्टली ओह स्ट्रेस वालियां हुंदियां, सीरियस मुद्दियां ते हुंदियां, ठीक है, ਇਦਾਂ ਦੀ ਕੋਈ ਫਿਲਮ ਜ਼ਿਹਨ ਚ ਨਹੀਂ ਆਉਂਦੀ ਕਿ ਪੁਰਾਣੀ ਫਿਲਮ ਹੋਵੇ ਪਰ ਐਂਟਰਟੇਨਿੰਗ ਫਿਲਮ ਹੋਵੇ। ਤੇ ਉਹ ਇਹ ਵਾਲੀ ਗੱਲ ਨੂੰ ਮੁੱਖ ਰੱਖ ਕੇ ਅੰਬਰਦੀਪ ਜਿਸ ਨੇ ਇਸ ਫਿਲਮ ਦੀ ਸਟੋਰੀ ਲਿਖੀ ਤੇ ਸਿਮਰ ਭਾਜੀ ਔਰ ਪੂਰੀ ਸਾਡੀ ਟੀਮ ਆਰਟ ਡਾਇਰੈਕਟਰ ਅਸੀਂ ਇੱਕ ਇੱਕ ਬੰਦਾ ਬਿਲਕੁਲ ਪ੍ਰੋਫੈਸ਼ਨਲ ਇਹੋ ਜਿਹੇ ਹਾਇਰ ਕੀਤੇ ਗਏ ਜਿਹੜੇ ਉਸ ਕੰਮ ਦੇ ਵਿੱਚ ਮਾਹਿਰ ਹੋਣ। ਓਕੇ ਤੇ ਉਹਦਾ ਰਿਜ਼ਲਟ ਅਜੇ ਅਸੀਂ ਸਾਰਿਆਂ ਨੇ ਟ੍ਰੇਲਰ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ। ਬਿਲਕੁਲ ਐਵੇਂ ਇੱਕ ਪਾਸੇ ਤਾਂ ਇਹ ਦਿਖ ਰਿਹਾ ਟ੍ਰੇਲਰ ਦੇ ਵਿੱਚ ਕਿ ਵੀ ਅਮਰਿੰਦਰ ਦਾ ਬੜਾ ਸੰਗ ਦਾ ਕਲਾਕਾਰ ਹੈ ਨਾ, ਬੜਾ ਸੰਗ ਦਾ ਜਿਹਾ ਪਿਆਰ ਮੁਹੱਬਤ ਦੇ ਵਿੱਚ ਉਹ ਪੁਰਾਣੇ ਟਾਈਮ ਨੂੰ, ਤੇ ਐਮੀ ਬਿਲਕੁਲ ਉਲਟ ਦਿਖਾਇਆ ਇਹਦੇ ਚ। ਉਹ ਤਾਂ ਹੈ ਕਿ ਬਸ ਪਿਆਰ ਵਾ ਮਿਲ ਜੇ ਤਾਂ ਆਪਾਂ ਚੱਕ ਦਾਂਗੇ ਫੱਟੇ, ਕੁਛ ਏਦਾਂ ਦਾ ਕੀ ਸੱਚੀ ਕਰੈਕਟਰ ਏਦਾਂ ਦਾ ਜਾਂ ਉਹ ਸਿਰਫ ਸੀਨ ਹੀ ਏਦਾਂ ਦਾ ਲੱਗਿਆ? ਨਹੀਂ ਨਹੀਂ ਭਾਜੀ ਮੈਂ ਆਪਣੇ ਮੂੰਹੋਂ ਇਦਾਂ ਦਾ ਕੁਛ ਬੋਲੂੰਗਾ ਸ਼ਾਇਦ ਲੋਕੀ ਨਾ ਵਿਸ਼ਵਾਸ ਕਰਨੇ, ਸਵਾਲ ਤੁਸੀਂ ਭਾਜੀ ਨੂੰ ਪੁੱਛ ਲੈਣਾ ਸੀ ਆਪੇ ਦੱਸ ਦਿੰਦੇ। ਬਾਕੀ ਭਾਜੀ ਦਾ ਕਰੈਕਟਰ ਜਿੱਦਾਂ ਭੋਲਿਆਂ ਦਾ ਤੇ ਵੈਸੇ ਰੀਅਲ ਲਾਈਫ ਦੇ ਵਿੱਚ ਵੀ ਉਦਾਂ ਦੇ ਆ, ਬਸ ਬਹੁਤ ਸੰਗ ਦੇ ਹਰੇਕ ਚੀਜ਼ ਤੋਂ ਭਾਜੀ ਹੋਣੀ। ਤੇ ਮੇਰਾ ਕਰੈਕਟਰ ਲਾਈਕ ਬੋਲਣ ਦਾ ਲਿਹਾਜ਼ਾ ਉਹ ਆ, ਤਰੀਕਾ ਬੋਲਣ ਦਾ ਮੇਰਾ ਉਹ ਆ ਨਾ, ਤੇ ਬਟ ਉਹ ਫਿਲਮ ਦੇ ਵਿੱਚ ਮੇਰਾ ਜਿਹੜਾ ਕਰੈਕਟਰ ਆ ਥੋੜਾ ਫਲਰਟੀ ਆ ਨਾ, ਤੇ ਜਿੱਥੇ ਮਤਲਬ ਕਿ ਜਿੱਥੇ ਵੀ ਪੰਜਾਬੀ ਉੱਕੀ ਬੁੱਕੀ ਫਿਲਮ ਦੀ ਸਟੋਰੀ ਆ, ਜਿੱਥੇ ਕੁੜੀ ਵੇਖੀ ਤੇ ਉਧਰ ਨੂੰ ਦੌੜ ਪੈਣਾ, ਗੱਲ ਸੁਣਨ ਨੂੰ ਭੈੜੀ ਲੱਗਦੀ ਪਈ ਆ ਪਰ ਫਿਲਮ ਦੇ ਵਿੱਚ ਇਦਾਂ ਹਨਾ। ਓਕੇ ਤੇ ਬਾਕੀ ਫਿਲਮ ਦੇ ਵਿੱਚ ਕਰੈਕਟਰ ਉਹ ਆ, ਪਰ ਰੀਅਲ ਲਾਈਫ ਦੇ ਵਿੱਚ ਮੈਂ ਫਲਰਟੀ ਨਹੀਂ ਹੈਗਾ ਜੀ। ਓ ਅੱਛਾ ਹਾਂ, ਫਿਲਮ ਦੀ ਖਾਸ ਗੱਲ ਅਸਲ 'ਚ ਇਹ ਆ ਕਿ ਉਹ ਵੇਲਾ ਜਦੋਂ ਸਾਰੇ ਲੋਕੀ ਕਿਉਂਕਿ ਪੁਰਾਣੇ ਟਾਈਮ ਦੇ ਵਿੱਚ ਜਿਹੜਾ ਅੱਜ ਦਾ ਜਿਵੇਂ ਕਨਸੈਪਟ ਆ ਪਿਆਰ, ਉਹ ਵਾਲਾ ਪਿਆਰ ਜਿਹੜਾ ਸੱਚਾ ਪਿਆਰ, ਜਿਹੜਾ ਲਵ ਮੈਰਿਜ ਵਾਲਾ ਪਿਆਰ, ਜਿਹਦੇ ਮਤਲਬ ਜਿਹਦੇ ਐਂਡ ਜਿਹੜਾ ਅਖੀਰ ਤੱਕ ਨਿਭਾਉਣ ਵਾਲਾ ਪਿਆਰ, ਉਹਦਾ ਕਨਸੈਪਟ ਥੋੜਾ ਜਿਹਾ ਘੱਟ ਸੀਗਾ, ਭਾਵੇਂ ਕਿੱਸਿਆਂ ਕਹਾਣੀਆਂ ਦੇ ਵਿੱਚ ਤੇ ਬਹੁਤ ਸੀਗਾ, ਪਰ ਰੀਅਲ ਲਾਈਫ ਦੇ ਵਿੱਚ ਉਹੋ ਜਿਹੇ ਪਿਆਰ ਦਾ ਕੋਈ ਕਨਸੈਪਟ ਨਹੀਂ ਸੀਗਾ ਕਿ ਕੁੜੀ ਮੁੰਡਾ ਮਿਲਣਗੇ ਤੇ ਬਾਅਦ 'ਚ ਵਿਆਹ ਵੀ ਕਰਾਉਣਗੇ। ਉਹ ਮਤਲਬ ਉਹ ਪੁਰਾਣੇ ਸਮੇਂ 'ਚ ਬਹੁਤ ਸਟ੍ਰੇਂਜ ਗੱਲ ਸੀ, ਜੇ ਰੀਅਲੀ ਵੀ ਆਪਾਂ ਕਿਸੇ ਨੂੰ ਪੁੱਛਾਂਗੇ ਵੀ ਬਜ਼ੁਰਗ ਨੂੰ, ਤੇ ਇਹ ਵਾਲੀ ਚੀਜ਼ ਜਿਹੜੀ ਬਹੁਤ ਸਟ੍ਰੇਂਜ ਸੀ ਲੋਕਾਂ, ਇਸੇ ਕਰਕੇ ਮਤਲਬ ਟ੍ਰੇਲਰ ਦੇ ਵਿੱਚ ਹੁਣ ਇਹ ਉਸ ਸਾਰੇ ਟਾਈਮ ਦੇ ਵਿੱਚ ਜਿੱਥੇ ਸਾਰੇ ਲੜਨ ਝਗੜਨ ਵਾਲੇ ਆ ਜਾਂ ਅਲੱਗ ਸੋਚ ਵਾਲੇ ਆ, ਤੇ ਇੱਕ ਬੰਦਾ ਜਿਹੜਾ ਪਿਆਰ ਦੇ ਵਿੱਚ ਵਿਸ਼ਵਾਸ ਕਰਦਾ ਉਹਦੀ ਕਿੰਨੀ ਕੁ ਦੁਰਗਤ ਹੁੰਦੀ ਉਸ ਸੋਸਾਇਟੀ ਦੇ ਵਿੱਚ, ਕਿਉਂਕਿ ਉਹਦਾ ਪਰਿਵਾਰ ਉਹ ਵੀ ਨਹੀਂ ਮੰਨਣ ਨੂੰ ਤਿਆਰ, ਉਹ ਯਾਰ ਦੋਸਤ ਨੂੰ ਦੱਸਦਾ ਉਹ ਵੀ ਨਹੀਂ ਮੰਨਣ ਨੂੰ ਤਿਆਰ, ਇੱਥੋਂ ਤੱਕ ਕਿ ਜਿਹੜੀ ਕੁੜੀ ਨੂੰ ਪਿਆਰ ਕਰਦਾ ਉਹ ਉਹਨੂੰ ਵੀ ਕੋਈ ਸਮਝਣੀ ਕਿ ਪਿਆਰ ਕੀ ਹੁੰਦਾ। ਉਹ ਮੇਰੀ ਅੰਗਰੇਜ਼ ਦਾ ਜਿਹੜਾ ਕਰੈਕਟਰ ਉਹਦੀ ਪੂਰੀ ਫਿਲਮ ਦੇ ਵਿੱਚ ਜਿਹੜਾ ਦੱਸਤਾ ਭਾਜੀ ਨੇ ਸਾਰਾ ਕੁਝ ਦੱਸਤਾ ਹੈਗਾ। ਵੈਰੀ ਗੁੱਡ। ਅੱਛਾ ਇਹ ਜਿਹੜਾ ਤੁਸੀਂ ਸੰਗ ਸੰਗਾਲੀ ਵਾਲੀ ਗੱਲ ਕੀਤੀ ਹੈਗੀ ਹੈ, ਇਹ ਵੀ ਮੈਂ ਗੱਲ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਮੈਂ ਸਵਾਲ ਤੁਹਾਨੂੰ ਪੁੱਛ ਰਿਹਾ, ਹਾਂਜੀ ਜਵਾਬ ਇਹਨਾਂ ਦਾ, ਠੀਕ ਹੈ ਜਵਾਬ ਇਹਨਾਂ ਦਾ ਤੁਸੀਂ ਦੇਣਾ। ਇਹਨਾਂ ਦਾ ਕਰੈਕਟਰ ਇਹਨਾਂ ਦੀ ਰੀਅਲ ਲਾਈਫ ਦੇ ਨਾਲ, ਇਹਨਾਂ ਦੀ ਜੋ ਜੋ ਇਹਨਾਂ ਨੇ ਟੋਨ ਚ ਡਾਇਲੋਗ ਬੋਲੇ ਹੈਗੇ ਆ, ਇਹਨਾਂ ਦੀ ਰੀਅਲ ਲਾਈਫ ਦੇ ਨਾਲ ਜਿਸ ਤਰ੍ਹਾਂ ਇਹ ਰੀਅਲ ਲਾਈਫ 'ਚ ਤੁਹਾਨੂੰ ਜ਼ਿਆਦਾ ਪਤਾ ਹੈ ਕਿੰਨਾ ਕੁ ਮੇਲ ਖਾਂਦਾ, ਕੀ ਇਹ ਵਾਕਈ ਉਦਾਂ ਦੇ ਹੈਗੇ ਉਦਾਂ ਦੀ ਟੋਨ ਔਰ ਯੇ ਵੋ?
ਨਹੀਂ ਉਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਉਹ ਮਿਲਦੀਆਂ ਕਿਉਂਕਿ ਕਰੈਕਟਰ ਜਦੋਂ ਅਸੀਂ ਉਹਨੂੰ ਕੀ ਮਿਲਦਾ ਪਤਾ ਨਹੀਂ ਇਹ ਦੱਸੋ ਕੀ ਮਿਲਦਾ ਜਦੋਂ ਇਹਨੂੰ ਇਹਦੀ ਜਦੋਂ ਚੋਣ ਹੋਈ ਉਸ ਕਰੈਕਟਰ ਨੂੰ ਲੈ ਕੇ ਤੇ ਕਰੈਕਟਰ ਬਣਾਇਆ ਹੀ ਇਹਨੂੰ ਸਾਹਮਣੇ ਰੱਖ ਕੇ ਗਿਆ ਸੀ ਸਭ ਤੋਂ ਪਹਿਲਾਂ ਅੱਛਾ ਅੱਛਾ ਉਹਦੇ ਵਿੱਚ ਸਾਨੂੰ ਕਿਉਂਕਿ ਇਹ ਇਹਦੀ ਵੀ ਬੈਕਗ੍ਰਾਉਂਡ ਜਿਹੜੀ ਲਾਹੌਰ ਤੋਂ ਆ ਫੈਮਿਲੀ ਪੁਰਾਣੀ ਅੱਛਾ ਤੋਂ ਕਰੈਕਟਰ ਥੋੜਾ ਜਿਹਾ ਉਹਦਾ ਐਕਸੈਂਟ ਥੋੜਾ ਅਲੱਗ ਰੱਖਿਆ ਸੀਗਾ ਬਾਕੀ ਫਿਲਮ ਦੇ ਕਰੈਕਟਰਸ ਨਾਲੋਂ ਉਹ ਥੋੜਾ ਜਿਹਾ ਅਲੱਗ ਐਕਸੈਂਟ ਹੈ ਜਿਹੜੀ ਚੀਜ਼ ਨਹੀਂ ਆ ਉਹ ਇਹ ਆ ਕਿ ਫਿਲਮ ਦੇ ਵਿੱਚ ਜਿਵੇਂ ਇਹਨੇ ਦੱਸਿਆ ਕਿ ਉਹ ਕਰੈਕਟਰ ਥੋੜਾ ਫਲਰਟ ਹੈ ਤੇ ਰੀਅਲ ਲਾਈਫ ਦੇ ਵਿੱਚ ਫਲਰਟ ਨਹੀਂ ਆ ਬਿਲਕੁਲ ਅਮਰਿੰਦਰ ਕਿਹੜਾ ਸੀਨ ਕਰਦੇ ਹੋਏ ਇਹ ਲੱਗਿਆ ਯਾਰ ਇੰਨੀ ਸੰਗ ਥੋੜੀ ਹੋ ਸਕਦੀ ਹੈ ਯਾਰ ਇਹ ਤਾਂ ਹੁਣ ਕਰਨਾ ਪੈਣਾ ਇੰਨੀ ਸੰਗ ਥੋੜੀ ਹੁੰਦੀ ਹੋਣੀ ਯਾਰ ਉਹ ਟਾਈਮ ਚ ਕਿਹੜਾ ਸੀਨ ਕਰਦੇ ਨਹੀਂ ਬਿਲਕੁਲ ਨੀ ਲੱਗਾ ਅੱਛਾ ਕਿਤੇ ਵੀ ਨੀ ਲੱਗਾ ਗੇਜਾ ਤੇ ਮਾੜੋ ਉਹ ਇਨੋਸੈਂਸ ਆ ਹੀ ਤਾਂ ਸਕਦੀ ਸੀ ਜੇ ਓਨਾ ਜਿਆਦਾ ਹੋਵੇ ਤੇ ਇੱਕ ਗੱਲ ਹੋਰ ਹੁੰਦੀ ਹੈ ਕਿ ਵੀ ਆਪਾਂ ਕੋਈ ਵੀ ਫਿਲਮ ਬਣਾਉਂਦੇ ਹਾਂ ਜਿਹੜੇ ਉਹਦੇ ਕਰੈਕਟਰਸ ਹੁੰਦੇ ਆ ਉਹਨਾਂ ਨੂੰ ਆਪਣੇ ਲੈਵਲ ਤੇ ਰਿਸਰਚਿਸ ਹੁੰਦੀਆਂ ਉਹਨਾਂ ਦੀਆਂ ਕਿ ਜਿਵੇਂ ਐਮੀ ਜੋ ਐਮੀ ਦਾ ਕਰੈਕਟਰ ਹੈ ਨਾ ਐਮੀ ਤੁਸੀਂ ਪਹਿਲਾਂ ਓਬਜ਼ਰਵ ਆਪਣੇ ਆਪ 'ਚ ਫੀਲ ਕਰਦੇ ਹੋ ਯਾਰ ਉਹ ਬੰਦਾ ਕੀ ਸੋਚਦਾ ਹੋਊਗਾ ਜਿਹੜਾ ਉਹ ਕਰੈਕਟਰ ਹੈ ਇਸ ਤਰ੍ਹਾਂ ਵਿਸ ਤਰ੍ਹਾਂ ਤੇ ਤੁਸੀਂ ਆਪਣੇ ਕਰੈਕਟਰ ਦੇ ਉੱਤੇ ਥੋੜੀ ਬਹੁਤੀ ਰਿਸਰਚ ਕਰਨ ਦੇ ਲਈ ਕੀ ਕੀਤਾ ਯਾ ਸਿਰਫ ਜੋ ਉਹਨੇ ਕਹਾਣੀ ਬਣਾਤੀ ਉਸੇ ਟਾਈਮ ਵਿੱਚ ਤੁਸੀਂ ਕਰਤਾ ਯਾ ਉਹਦੇ ਲਈ ਆਪਣੇ ਆਪ ਕੁਝ ਚੇਂਜ ਲਿਆਂਦਾ ਕੁਝ ਇਦਾਂ ਨਹੀਂ ਲਾਸਟ ਮੋਮੈਂਟ ਤੱਕ ਜਦੋਂ ਤੱਕ ਡਾਇਲੌਗ ਹੋ ਗਿਆ ਨਾ ਉਸ ਤੋਂ ਬਾਅਦ ਵੀ ਉਹਨੂੰ ਇੰਪਰੋਵਾਈਜ਼ ਕਰਦੇ ਸੀਗੇ ਅਸੀਂ ਇਹਦੇ ਚ ਹੋਰ ਕੀ ਬੈਟਰ ਹੋ ਸਕਦਾ ਹੈ ਨਾ ਤੇ ਉਹ ਰਾਈਟਰ ਅੰਬਰ ਭਾਜੀ ਉਹਨਾਂ ਨੇ ਸੈੱਟ ਤੇ ਆਉਣਾ ਇਹਨਾਂ ਨੇ ਜਿਹਨਾਂ ਦਾ ਸ਼ਾਰਟ ਸੀਗਾ ਤਾਂ ਵੀ ਉੱਥੇ ਸੈੱਟ ਤੇ ਅਜੇ ਨਹੀਂ ਹੈਗਾ ਤਾਂ ਮੈਨੂੰ ਦੇਖਣ ਵਾਸਤੇ ਮੋਨੀਟਰ ਦੇ ਅੱਗੇ ਹੈ ਨਾ ਵੀ ਐਮੀ ਕੀ ਕਰਦਾ ਪਿਆ ਅੱਛਾ ਤੇ ਬਾਕੀ ਕਰੈਕਟਰ ਦੀ ਉਹ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਅੱਗੇ ਇੰਪਰੂਵਮੈਂਟ ਜੇ ਆਪਾਂ ਕਰਦੇ ਸੀਗੇ ਵੀ ਉੱਥੇ ਬੈਠੇ ਬੈਠੇ ਲੁੱਕ ਦੇ ਵਿੱਚ ਇੰਪਰੂਵਮੈਂਟ ਕਰੀ ਅਸੀਂ ਸਾਰੀ ਫਿਲਮ ਐਂਡ ਤੱਕ ਸ਼ੁਰੂ ਤੋਂ ਲੈ ਕੇ ਐਂਡ ਤੱਕ ਅਸੀਂ ਹੌਲੀ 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 ਵੀ ਉਹ ਸ਼ਕੀਨ ਬੰਦਾ ਦਿਖਾਇਆ ਲਾਹੌਰ ਤੋਂ ਹਨਾ ਕੈਂਠਾ ਪਾਇਆ ਕਦੇ ਚੈਨੀਆਂ ਪਾਈਆਂ ਅੰਗੂਠੀਆਂ ਪਾਈਆਂ ਚਾਦਰਾ ਤਿੱਲੇਦਾਰ ਜੁੱਤੀ ਘੋੜੀ ਹੱਥ 'ਚ ਡਾਂਗ ਹਨਾ ਉਹ ਚੀਜ਼ਾਂ ਸਾਰੀਆਂ ਅਸੀਂ ਹੌਲੀ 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 ਇੰਪਰੂਵ ਕੀਤੇ ਐਂਡ ਤੱਕ ਜਾਂਦੇ ਵੀ ਕੀ ਕੁਛ ਕਰ ਸਕਦਾ ਸ਼ਕੀਨ ਬੰਦਾ ਹਨਾ ਪਹਿਲਾਂ ਮੁੱਛ ਅਸੀਂ ਮੁੱਛ ਮਰੋੜ ਨਾਲ ਮੋੜੀ ਸੀਗੀ ਉਸ ਤੋਂ ਬਾਅਦ ਚ ਉਹਨੂੰ ਮੁੱਛ ਬਣਵਾਈ ਜਾ ਕੇ ਹਨਾ ਉਹ ਬਣਾਈ ਤੋਂ ਵੀ ਇਹਨੂੰ ਮੁੱਛ ਮਰੋੜ ਦੂਜੀ ਜਿਵੇਂ ਲਾਹੌਰ ਪਹਿਲਾਂ ਕਰੈਕਟਰ ਜਿੱਦਾਂ ਮਤਲਬ ਜਿੱਦਾਂ ਉਹ ਅੱਜ ਕੱਲ੍ਹ ਮਤਲਬ ਸ਼ਕੀਨ ਮੁੰਡੇ ਰੱਖਦੇ ਹੁਣ ਕੁੰਡੀ ਮੁੱਛ ਮੋੜ ਕੇ ਤੇ ਉੱਦਾਂ ਬਣਵਾਈ ਹਨਾ ਤੇ ਉਸ ਚੀਜ਼ ਤੇ ਬਾਕੀ ਉਹਨਾਂ ਨੇ ਹੋਰ ਇੰਪਰੂਵ ਕੀਤਾ ਅੰਬਰ ਭਾਜੀ ਉਹਨਾਂ ਨੇ ਵੀ ਕੀ ਡਾਇਲੋਗ ਪਾ ਸਕਦੇ ਹਾਂ ਕਿਉਂਕਿ ਤੁਸੀਂ ਮੌਕੇ ਤੇ ਬਹੁਤ ਕੁਛ ਲਿਖਿਆ ਉੱਥੇ ਮੌਕੇ ਤੇ ਜਿਹੜੀ ਗੱਲ ਉੜਦੀ ਆ ਉਹ ਜ਼ਿਆਦਾ ਬੈਟਰ ਹੁੰਦੀ ਹੈ ਉਸ ਹਿਸਾਬ ਨਾਲ ਰੀਡਿੰਗ ਵਗੈਰਾ ਉੱਥੇ ਮੌਕੇ ਤੇ ਹੋਈਆਂ ਮੌਕੇ ਤੇ ਮੌਕੇ ਓਕੇ ਤੇ ਅਮਰਿੰਦਰ ਭਾਜੀ ਜਿਹੜਾ ਜਿਹੜਾ ਸੈੱਟ ਲੱਗਿਆ ਉਹ ਸੈੱਟ ਲਾਇਆ ਜਾਂ ਓਰੀਜਨਲ ਹੈ ਸਾਰਾ ਕੁਝ ਨਹੀਂ ਉਹ ਸੈੱਟ ਲਾਇਆ ਪਹਿਲਾਂ ਤੇ ਅਸੀਂ ਜਗ੍ਹਾ ਦੀ ਚੋਣ ਜਦੋਂ ਕੀਤੀ ਉਹ ਕਿਉਂਕਿ ਪੰਜਾਬ ਦੇ ਵਿੱਚ ਤੇ ਇੰਨਾ ਕੱਚੇ ਘਰ ਮਿਲਨੇ ਜਾਂ ਮਿਲਨੇ ਬਹੁਤ ਔਖੇ ਹਾਂ ਤੇ ਅਸੀਂ ਕਾਫੀ ਉਹਦੀ ਰਿਸਰਚ ਕਰਨ ਤੋਂ ਬਾਅਦ ਰਾਜਸਥਾਨ ਤੇ ਸੂਰਤਗੜ੍ਹ ਦੇ ਇਲਾਕੇ ਉਹ ਪਿੰਡ ਲੱਭੇ ਇੱਕ ਦੋ ਜਿੱਥੇ ਉਹ ਪੁਰਾਣਾ ਫੀਲ ਮਿਲ ਸਕੇ ਉਦੋਂ ਦਾ ਅੱਛਾ ਫਿਰ ਉੱਥੇ ਅਸੀਂ ਤਿੰਨ ਚਾਰ ਘਰ ਜਿਹੜੇ ਸਾਰੇ ਮੇਨ ਕਰੈਕਟਰਸ ਆ ਉਹਨਾਂ ਸਾਰਿਆਂ ਦੇ ਘਰ ਜਿਹੜੇ ਆ ਉਹ ਸਕ੍ਰੈਚ ਤੋਂ ਦੁਬਾਰਾ ਅਸੀਂ ਬਿਲਕੁਲ ਨਵੇਂ ਬਣਾਏ ਫਿਲਮ ਦੇ ਅਕੋਰਡਿੰਗਲੀ ਕਿੱਦਾਂ ਦੇ ਸੀਨਸ ਲੈਣੇ ਨੇ ਉਹਦੇ ਅਕੋਰਡਿੰਗਲੀ ਉਹਨਾਂ ਨੂੰ ਡਿਜ਼ਾਈਨ ਕੀਤਾ ਸਾਡੇ ਜਿਹੜੇ ਆਰਟ ਡਾਇਰੈਕਟਰ ਨੇ ਰਾਸ਼ਿਦ ਜੀ ਉਹਨਾਂ ਨੇ ਬਹੁਤ ਮਿਹਨਤ ਕੀਤੀ ਸਾਡੇ ਡਾਇਰੈਕਟਰ ਸਿਮਰ ਭਾਜੀ ਸਾਰੀ ਟੀਮ ਨੇ ਤੇ ਉਹਦਾ ਰਿਜ਼ਲਟ ਮੇਰੇ ਖਿਆਲ ਉਹ ਜਿਹੜਾ ਕਿਉਂਕਿ ਅਥੈਂਟਿਕ ਤਾਂ ਹੀ ਲੱਗ ਸਕਦਾ ਜੇ ਤੁਸੀਂ ਉਹਨੂੰ ਬਿਲਕੁਲ ਸ਼ੁਰੂ ਤੋਂ ਯਾਰ ਦੋਸਤ ਸਲਾਹਾਂ ਦਿੰਦਾ ਮੁਹੱਬਤ ਦੇ ਲਈ ਉਹ ਮੁਹੱਬਤ ਦੇ ਲਈ ਸਹੀ ਸਲਾਹ ਦਿੰਦਾ ਕਿ ਤੁਹਾਨੂੰ ਫਸਾਉਂਦਾ ਹੈ ਨੀ ਉਹਨਾਂ ਦੀ ਸਲਾਹ ਜਿਵੇਂ ਪਹਿਲਾਂ ਦੱਸਿਆ ਨਾ ਜਿੰਨੇ ਵੀ ਕਰੈਕਟਰਸ ਆ ਉਹਨਾਂ ਲਈ ਹੈਰਾਨੀ ਵਾਲੀ ਗੱਲ ਹੈ ਵੀ ਕਿਹੋ ਜਿਹਾ ਪਿਆਰ ਹੈ ਹਨਾ ਵਿਆਹ ਕਰਾਉਣ ਦੀ ਕੀ ਲੋੜ ਹੈ ਹਨਾ ਮਿਲ ਗਿਆ ਲਿਆ ਖੇਡ ਲਿਆ ਬਸ ਤੇ ਉਹ ਵੀ ਕਰੈਕਟਰ ਉਹਨਾਂ ਦਾ ਉਦਾਂ ਦਾ ਤੇ ਉਹ ਪੂਰੀ ਫਿਲਮ ਮੁਸਲਿਮ ਕਰੈਕਟਰ ਹੈ ਉਹਨਾਂ ਦਾ ਤੇ ਉਹ ਹਰ ਵੇਲੇ ਦੁਆਵਾਂ ਮੇਰੇ ਲਈ ਮੰਗਦੇ ਰਹਿੰਦੇ ਸੋ ਇੱਕ ਸਵੀਟ ਜਿਹਾ ਕਰੈਕਟਰ ਹੈ ਵੀਨੂ ਭਾਈ ਦਾ ਵੀ ਓਕੇ ਓਕੇ ਤੇ ਉਹਨਾਂ ਦਾ ਜਿਹੜਾ ਜੈਸਚਰ ਰੱਖਿਆ ਹੈਗਾ
ਪਹਿਲਾਂ ਵਾਲੀਆਂ ਫਿਲਮਾਂ ਵਾਂਗੂ ਕਾਮੇਡੀ ਜੈਸਚਰ ਹੀ ਆ ਉਹਨਾਂ ਦਾ ਵੀ ਕਿ ਵੀ ਜਿਹੜੀ ਕੋਈ ਤੁਸੀਂ ਸਿਚੁਏਸ਼ਨ ਕਾਮੇਡੀ ਹੀ ਕਰਨੀ ਹੈ ਉਸ ਹਿਸਾਬ ਨਾਲ ਜਿਹੜੇ ਤੁਹਾਡੇ ਤਰਜ ਤੁਸੀਂ ਕਸਣੀ ਹੈ ਤੰਜ ਕਸਣੀ ਹੈ ਉਹ ਐਨ ਉਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਇਹਦੇ ਵਿੱਚ ਜ਼ਿਆਦਾ ਜਿਹੜਾ ਉਹ ਸਿਚੁਏਸ਼ਨ ਦੇ ਅਕੋਰਡਿੰਗ ਹੀ ਹੈ ਕਿਉਂਕਿ ਬਿਲਕੁਲ ਸਿੱਧੀ ਦੀ ਸਿੱਧੀ ਕਾਮੇਡੀ ਅਸੀਂ ਨਹੀਂ ਸੀ ਕਰ ਸਕਦੇ ਕਿਉਂਕਿ ਉਹ ਸਕ੍ਰਿਪਟ ਨੂੰ ਨਾਲ ਲੈ ਕੇ ਹੀ ਚੱਲਣਾ ਪੈਣਾ ਸੀ ਤੇ ਉਹ ਕਰੈਕਟਰ ਇੱਕ ਸੈਟਲ ਜਿਹਾ ਕਰੈਕਟਰ ਹੈ ਬਹੁਤ ਜ਼ਿਆਦਾ ਓਵਰ ਹੋ ਕੇ ਕਿਸੇ ਵੀ ਕਰੈਕਟਰ ਨੇ ਕਾਮੇਡੀ ਨਹੀਂ ਕੀਤੀ ਸਾਰੇ ਉਸ ਜਿਹੜੀ ਫਿਲਮ ਦੀ ਸੋਲ ਹੈ ਉਹਦੇ ਵਿੱਚ ਰਹਿ ਕੇ ਸਾਰਿਆਂ ਨੇ ਕੰਮ ਕੀਤਾ ਤੇ ਇਹਦੇ ਵਿੱਚ ਅਸੀਂ ਬਹੁਤ ਸਾਰੇ ਜਿਹੜੇ ਐਕਟਰਸ ਆ ਉਹ ਥੀਏਟਰ ਤੋਂ ਵੀ ਲਏ ਕਾਫੀ ਜਿਵੇਂ ਨਿਰਮਲ ਰਿਸ਼ੀ ਜੀ ਪੁਰਾਣੇ ਔਰ ਸੋਹੀ ਸਾਹਿਬ ਤੇ ਚਲੋ ਫਿਲਮਾਂ ਦੇ ਵਿੱਚ ਕਾਫੀ ਅਜਕਲ ਆਉਂਦੇ ਨੇ ਬਿਲਕੁਲ ਬਿਲਕੁਲ ਅਨੀਤਾ ਦੇਵਗਨ ਦਾ ਰੋਲ ਜਿਨ੍ਹਾਂ ਨੇ ਕੀਤਾ ਉਹ ਕਾਫੀ ਪਪੂਲਰ ਹੈ ਉਹਨਾਂ ਦੇ ਟੈਲੈਂਟ ਹਾਂ ਸਹੀ ਗੱਲ ਹੈ ਉਹਨਾਂ ਦਾ ਹੋਰ ਬਹੁਤ ਸਾਰੇ ਐਕਟਰਸ ਇਦਾਂ ਦੇ ਜਿਹੜੇ ਥੀਏਟਰ ਵਾਲੇ ਅਸੀਂ ਨਵੇਂ ਬੰਦੇ ਇਹਦੇ ਵਿੱਚ ਫਿਲਮ ਦੇ ਵਿੱਚ ਦੇਖੋ ਨੂੰ ਮਿਲਣਗੇ ਅਸੀਂ ਟ੍ਰੇਲਰ ਦੇ ਵਿੱਚ ਲਿਮਿਟੇਸ਼ਨ ਹੁੰਦੀ ਟਾਈਮ ਥੋੜਾ ਹੁੰਦਾ ਵੀ ਅਸੀਂ ਸਾਰਾ ਕੁਝ ਨਹੀਂ ਪਾ ਸਕਦੇ ਬਹੁਤ ਸਾਰੇ ਕੈਰੈਕਟਰ ਹੋਰ ਵੀ ਹੈਗੇ ਬਹੁਤ ਜ਼ਿਆਦਾ ਕੈਰੈਕਟਰ ਹੈਗੇ ਉਹ ਤੁਸੀਂ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ ਉਹ ਇਸ ਗੱਲ ਕਰਦੇ ਸੀ ਵੀ ਸਿਰਫ ਲੋਕਾਂ ਨੇ ਜਿਹੜੇ ਆਰਟਿਸਟ ਆ ਜਿਹਨੂੰ ਤੁਸੀਂ ਸਟਾਰ ਕਹਿ ਦਿੰਦੇ ਹੋ ਆਪਾਂ ਤਾਂ ਕਰ ਹੈ ਨਹੀਂ ਵੀ ਉਹ ਜਿਹੜੀ ਗੱਲ ਹੈ ਵੀ ਸਿਰਫ ਹੀਰੋ ਹੀਰੋਇਨ ਉਹ ਨਹੀਂ ਦੇਖਣ ਵਾਲੇ ਹੈਗੇ ਇਕੱਲੇ ਸਿਰਫ ਉਹਨਾਂ ਦਾ ਲੋਕਾਂ ਨੇ ਮੂੰਹ ਨਹੀਂ ਦੇਖਣਾ ਪਿੱਛੇ ਸਾਰੀ ਚੀਜ਼ ਪਿੱਛੇ ਕੀ ਕੱਚੇ ਘਰ ਕੀ ਨੇ ਪਿੱਛੇ ਪਿੱਤਲ ਦੇ ਭਾਂਡੇ ਪਿਆ ਲੋਕਾਂ ਨੇ ਉਹ ਵੇਖਣੇ ਆ ਊਠ ਘੋੜੇ ਬੋਤੇ ਜਿਹੜੇ ਜਾਨਵਰ ਆ ਆਲਾ ਦੁਆਲਾ ਕੀ ਆ ਉਹਦਾ ਐਟਮੋਸਫੀਅਰ ਕੀ ਆ ਬੁੱਢੇ ਤੱਕ ਨੂੰ ਨੋਟਿਸ ਕਰਨਗੇ ਜਿਹੜਾ ਉਹਦੇ ਵਿੱਚ ਬੰਦਾ ਕਰੈਕਟਰ ਪਲੇ ਕਰਦਾ ਪਿਆ ਸਹੀ ਗੱਲ ਅੱਛਾ ਜਿਸ ਦਿਨ ਟ੍ਰੇਲਰ ਇਸ ਦਾ ਰਿਲੀਜ਼ ਹੋਇਆ ਤੁਹਾਡੇ ਦੋਹਾਂ ਦੀਆਂ ਨਿਗਾਹਾਂ ਤੁਹਾਡੇ ਦੋਨਾਂ ਦੀ ਇੱਕ ਇੰਡੀਵਿਜੂਅਲ ਸੋਚ ਹੁੰਦੀ ਹੈ ਲੋਕਾਂ ਦਾ ਰਿਸਪੌਂਸ ਇਹਦੇ ਉੱਤੇ ਕਿੱਦਾਂ ਦਾ ਹੋਊਗਾ ਫਿਰ ਤੁਹਾਨੂੰ ਜਿਹੜਾ ਰਿਸਪੌਂਸ ਦਾ ਜ਼ਰੀਆ ਰਹਿੰਦਾ ਇੱਕ ਤਾਂ ਤੁਹਾਡੇ ਯਾਰ ਦੋਸਤ ਰਹਿੰਦੇ ਆ ਸੋਸ਼ਲ ਸਾਈਟਸ ਰਹਿੰਦੀਆਂ ਫੇਸਬੁੱਕ ਰਹਿੰਦਾ ਸਭ ਰਹਿੰਦਾ ਹੈ ਹੁਣ ਤੱਕ ਦਾ ਤੁਹਾਨੂੰ ਜਿਹੜਾ ਬੈਸਟ ਕਿਸੇ ਨੇ ਰਿਸਪੌਂਸ ਦਿੱਤਾ ਹੋਵੇ ਇਸਦਾ ਜਿਹੜਾ ਬੜਾ ਤੁਹਾਨੂੰ ਲੱਗਿਆ ਕਿ ਯਾਰ ਇਹ ਓਰੀਜਨਲ ਜਿਹਾ ਰਿਸਪੌਂਸ ਹੈ ਇਹਦਾ ਉਹ ਕਿੱਦਾਂ ਦਾ ਰਿਹਾ ਮੈਂ ਤੁਹਾਨੂੰ ਗੱਲ ਦੱਸਦਾ ਤੁਸੀਂ ਆਪਾਂ ਯੂਟਿਊਬ ਤੇ ਆਪਣਾ ਟ੍ਰੇਲਰ ਰਿਲੀਜ਼ ਕੀਤਾ ਸੀਗਾ ਤੁਸੀਂ ਸਰਚ ਕਰ ਸਕਦੇ ਆ ਉਹਦੇ ਤੇ ਅਸੀਂ ਇੱਕ ਵਾਰ ਯੂਟਿਊਬ ਪਾ ਕੇ ਉਹਦੇ ਤੇ ਪਾ ਕੇ ਛੱਡਤਾ ਸੀਗਾ ਉਸ ਤੋਂ ਬਾਅਦ ਕਈ ਹੁੰਦੇ ਮੋਸਟਲੀ ਲੋਕੀ ਨੈਗੇਟਿਵ ਕਮੈਂਟ ਡਿਲੀਟ ਕਰਦੇ ਹੁੰਦੇ ਆ ਜਾਂ ਕਈ ਵਾਰੀ ਵੀ ਇਹਦੇ ਨੈਗੇਟਿਵਿਟੀ ਨਾ ਆਵੇ ਜੇ ਨਾ ਉਹ ਨਾ ਆਵੇ ਸੌਂ ਦੀ ਗੱਲ ਆ ਵੀ ਉਹ ਦੁਬਾਰਾ ਅਸੀਂ ਉਹ ਖੋਲ ਕੇ ਵੀ ਚੀਜ਼ ਵੇਖੀ ਹੋਵੇ ਵੀ ਇੱਥੇ ਕਿਸੇ ਨੇ ਨੈਗੇਟਿਵ ਕੀਤਾ ਤੇ ਇਹਨੂੰ ਡਿਲੀਟ ਕਰ ਦਿਓ ਤੁਸੀਂ ਸਾਰਾ ਵੇਖ ਲਓ ਤੁਹਾਨੂੰ ਇੱਕ ਵੀ ਨੈਗੇਟਿਵ ਕਮੈਂਟ ਮਿਲ ਗਿਆ ਕੋਈ ਐਡਵਰਟਾਈਜ਼ਮੈਂਟ ਨਹੀਂ ਅਸੀਂ ਕੀਤੀ ਕੋਈ ਐਡਵਰਟਾਈਜ਼ਮੈਂਟ ਨਹੀਂ ਕੀਤੀ ਕਿਸੇ ਪੈਸੇ ਲਾ ਕੇ ਐ ਨਹੀਂ ਕਿਹਾ ਵੀ ਅਸੀਂ ਯੂਟਿਊਬ ਤੇ ਪੈਸੇ ਲਾ ਦਈਏ ਤੇ ਰਿਵਿਊਜ਼ ਵਧਣਗੇ 1.2 ਮਿਲੀਅਨ ਆ ਤੁਸੀਂ ਚੈੱਕ ਕਰ ਸਕਦੇ ਬਿਲਕੁਲ ਜੈਨੂਅਨ ਹਨਾ ਤੇ ਭਾਜੀ ਦਾ ਚੈਨਲ ਵੀ ਬਹੁਤਾ ਵੱਡਾ ਨਹੀਂ ਸੀ ਜਦੋਂ ਅਸੀਂ ਰਿਲੀਜ਼ ਕੀਤਾ ਸੀ ਉਸ ਮੀਡੀਆ ਮੂਵੀਜ਼ ਹੁੰਦੀਆਂ ਉਹਨਾਂ ਦੇ ਸਬਸਕ੍ਰਾਈਬਰਸ ਹੁੰਦੇ ਆ 4-5 ਲੱਖ ਪਰ ਅਸੀਂ ਐਕਸਪੈਕਟ ਨਹੀਂ ਸੀ ਕੀਤਾ ਇਹਨਾਂ ਅਸੀਂ ਪਹਿਲਾਂ ਵੈਸੇ 3-4 ਟ੍ਰੇਲਰ ਬਣਾਏ ਸੀ ਅਲੱਗ ਅਲੱਗ ਤੇ ਸਾਡੀ ਕਾਫੀ ਇਸ ਗੱਲ ਤੇ ਹੁੰਦੀ ਰਹੀ ਫਾਈਟ ਕਿ ਕਿਹੜੀ ਚੀਜ਼ ਇਨਕਲੂਡ ਕਰੀਏ ਕਿਹੜੀ ਨਾ ਕਰੀਏ ਕਿੱਦਾਂ ਕੀਤਾ ਜਾਵੇ ਓਕੇ ਤੇ ਇੰਨੀ ਜ਼ਿਆਦਾ ਐਕਸਪੈਕਟੇਸ਼ਨ ਨਹੀਂ ਸੀ ਸਾਨੂੰ ਪਤਾ ਸੀਗਾ ਇਹ ਪਤਾ ਸੀਗਾ ਕਿ ਵਧੀਆ ਪ੍ਰੋਡਕਟ ਹੈ ਲੋਕੀ ਪਸੰਦ ਕਰਨਗੇ ਪਰ ਇੰਨਾ ਜ਼ਿਆਦਾ ਪਸੰਦ ਕਰਨਗੇ ਇਹ ਆਈਡੀਆ ਨਹੀਂ ਸੀ ਕਿਉਂਕਿ ਪਹਿਲੇ ਦਿਨ ਤੋਂ ਹੀ ਸਿਰਫ ਇੰਡੀਆ 'ਚ ਨਹੀਂ ਆਸਟ੍ਰੇਲੀਆ ਦੇ ਵਿੱਚ ਕੈਨੇਡਾ ਵਿੱਚੋਂ ਸੀਗਾ ਜਿਹਦੇ ਵਿੱਚ ਬਾਕੀ ਇੰਗਲਿਸ਼ ਦੀਆਂ ਫਿਲਮਾਂ ਬਾਕੀ ਲੈਂਗੁਏਜ ਦੀਆਂ ਫਿਲਮਾਂ ਤੇ ਉਹਨਾਂ ਦੇ ਵਿੱਚ ਇਨਕਲੂਡਡ ਈਵਨ ਮਤਲਬ ਕਈ ਕਮੈਂਟ ਉੱਥੇ ਇਦਾਂ ਦੇ ਆਉਂਦੇ ਸੀਗੇ ਵੀ ਇਹ ਗੋਰਿਆਂ ਦੇ ਕਮੈਂਟ ਸੀਗੇ ਥੱਲੇ ਵੀ ਵਾਈ ਕਿਉਂ ਆ ਉਹਦੇ ਵਿੱਚ ਕਿਉਂ ਇਹਦੇ ਚ ਨਹੀਂ ਉਹਰੇ ਇੱਕ ਮਿੰਟ ਕਰਦੇ ਵੀ ਟ੍ਰੈਂਡਿੰਗ ਚ ਕਾਤੋਂ ਆ ਵੀ ਇਹਦੇ ਚ ਕੀ ਆ ਇਦਾਂ ਦਾ ਵੀ ਐਡੇ ਐਡੇ ਸਟਾਰਾਂ ਦੇ ਗਾਣੇ ਆਉਂਦੇ ਪਏ ਆ ਜਿਵੇਂ ਗੋਰੇ ਆਰਟਿਸਟ ਆ ਉਹਨਾਂ ਦੇ ਆਉਂਦੇ ਪਏ ਉਹ ਟ੍ਰੈਂਡਿੰਗ ਚ ਹੈ ਨਹੀਂ ਵੀ ਇਹ ਟ੍ਰੈਂਡਿੰਗ ਕਿਵੇਂ ਆ ਗਿਆ ਹਨਾ ਮਤਲਬ ਲੋਕਾਂ ਨੇ ਪਸੰਦ ਉਹਨੂੰ ਐਦਾਂ ਚੱਕ ਲਿਆ ਉਹਨੂੰ ਪਰ ਉਹਨਾਂ ਨੂੰ ਪਤਾ ਨਹੀਂ ਕਿ ਪੰਜਾਬੀ ਨੂੰ ਚੱਕਦੇ ਕਿਸੇ ਗੱਲ ਨੂੰ ਤੇ ਫਿਰ ਸਹੀ ਗੱਲ ਹੈ ਸਹੀ ਗੱਲ ਸਹੀ ਗੱਲ ਜੇ ਚੱਕਦੇ ਫਿਰ ਤੁਹਾਨੂੰ ਪਤਾ ਹੀ ਆ ਇਹ ਗੱਲ ਔਰ ਦੇਖੋ ਇੱਕ ਅਮਰਿੰਦਰ ਤੇ ਐਵੇਂ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਵੀ ਇੱਕ ਟ੍ਰੈਂਡ ਰਿਹਾ ਆਪਣੇ ਪੰਜਾਬੀ ਸਿਨੇਮਾ ਦੇ ਵਿੱਚ ਕਿ ਜਦੋਂ ਫਿਲਮਾਂ ਬਣਨ ਲੱਗੀਆਂ ਕਾਮੇਡੀ ਦੇ ਉੱਤੇ ਫਿਰ ਕਾਮੇਡੀ ਦੇ ਉੱਤੇ ਦੱਬਤਾ ਹੈ ਨਾ ਫਿਰ ਇੱਕ ਵਾਰੀ ਥੋੜਾ ਜਿਹਾ ਦੌਰ ਐਸਾ ਆਇਆ ਕਿ ਵੀ ਐਕਸ਼ਨ ਦੇ ਉੱਤੇ ਫਿਰ ਐਕਸ਼ਨ ਦੇ ਉੱਤੇ ਦੱਬਤਾ ਘੋੜਾ ਹੈ ਨਾ ਪਰ ਇਹ ਫਿਲਮ ਦੇ ਵਿੱਚ ਦੇਖੋ ਐਕਸ਼ਨ ਤਾਂ ਹੈ ਨਹੀਂ ਪਰ ਕੀ ਐਕਸ਼ਨ ਨਾਲ ਜਿਵੇਂ ਹੁਣ ਆਪਾਂ ਇਹ ਕਹਿ ਲਈਏ ਕਿ ਜਿਵੇਂ ਜੋਨਰ ਹੁੰਦੇ ਅਲੱਗ ਅਲੱਗ ਹੈ ਨਾ ਰੋਮਾਂਟਿਕ ਕਾਮੇਡੀ ਐਕਸ਼ਨ ਹੋਰਰ ਇਹਦੇ 'ਚ ਆਪਾਂ ਕਿਹੜੇ ਕਿਹੜੇ ਜੋਨਰ ਆਪਾਂ ਨੂੰ ਦੇਖਣ ਨੂੰ ਮਿਲਣਗੇ ਇਹ ਮੇਰੇ ਖਿਆਲ ਇੱਕ ਫੈਮਿਲੀ ਫਿਲਮ ਹੈ ਕੰਪਲੀਟ ਫੈਮਿਲੀ ਫਿਲਮ ਨੂੰ ਆਪਾਂ ਕਹਿ ਸਕਦੇ ਇੱਕ ਜ਼ੋਨ ਦੇ ਵਿੱਚ ਨਹੀਂ ਇਹਨੂੰ ਰੱਖਿਆ ਜਾ ਸਕਦਾ ਇਹਨੂੰ ਬਿਲਕੁਲ ਕਾਮੇਡੀ ਨਹੀਂ ਕਿਹਾ ਜਾ ਸਕਦਾ ਐਂਟਰਟੇਨਿੰਗ ਫਿਲਮ ਹੈ ਪਰ ਫੈਮਿਲੀ ਫਿਲਮ ਹੈ ਪੂਰੇ ਪਰਿਵਾਰ ਲਈ ਇਹ 8-10 ਸਾਲ ਤੋਂ ਲੈ ਕੇ ਸ਼ੁਰੂ ਹੋ ਕੇ 90 ਸਾਲ ਤੱਕ ਦਾ ਬੰਦਾ 90 ਸਾਲ ਵਾਲਾ ਜ਼ਿਆਦਾ ਇੰਜੋਏ ਕਰੂਗਾ 10-12 ਸਾਲ ਵਾਲੇ ਬੱਚੇ ਨਾਲੋਂ ਵੀ ਜਾਂ ਆਪਣੀ ਏਜ ਵਾਲਿਆਂ ਨੂੰ ਹੋਊਗਾ ਇੰਟਰਸਟਿੰਗ ਵੀ ਇਹਦੇ ਵਿੱਚ ਕੀ ਸੀਗਾ ਸਾਡੇ ਬਜ਼ੁਰਗਾਂ ਨੇ ਕਰਦੇ ਕਿਰਿਆ ਬਜ਼ੁਰਗ ਵੇਖਣਗੇ ਵੀ ਅਸੀਂ ਕੀ ਕਰਦੇ ਰਹੇ ਪਰ ਨਹੀਂ ਜਿਵੇਂ ਹੁਣ ਤੁਸੀਂ ਕਿਹਾ ਕਿ ਬਜ਼ੁਰਗ ਦੇਖਣਗੇ ਉਹਨਾਂ ਨੂੰ ਤਾਂ ਉਹ ਚੀਜ਼ ਫੀਲ ਹੋ ਗਈ ਪੁਰਾਣੇ ਜ਼ਮਾਨੇ ਦੀ ਪਰ ਜਿਹੜਾ ਨਵਾਂ ਅੱਜ ਕੱਲ੍ਹ ਦੀ ਜਨਰੇਸ਼ਨ ਵਾਲਾ ਉਹਨੂੰ ਕਿਸ ਤਰ੍ਹਾਂ ਅੱਜ ਕੱਲ੍ਹ ਦਾ ਪਿਆਰ ਨਜ਼ਰ ਆਊਗਾ ਕਿ ਵੀ ਉਹਨੂੰ ਐਂ ਲੱਗੂਗਾ ਕਿ ਯਾਰ ਅੱਜ ਕੱਲ੍ਹ ਅਸੀਂ ਤਾਂ ਕਰਦੇ ਨਹੀਂ ਹੈਗੇ ਪਰ ਉਹਨੂੰ ਉਸ ਚੀਜ਼ ਤੋਂ ਮਜ਼ਾ ਆਊਗਾ ਮੈਨੂੰ ਲੱਗਦਾ ਉਹ ਅਹਿਸਾਸ ਹੋਊਗਾ ਵੀ ਉਹ ਚੀਜ਼ ਵਧੀਆ ਸੀ ਉਹ ਬੈਟਰ ਸੀ ਉਹ ਚੀਜ਼ ਹੈ ਨਾ ਉਹ ਅਹਿਸਾਸ ਹੋਊਗਾ ਉਹ ਸਾਰਿਆਂ ਨੂੰ ਹੀ ਪਤਾ ਵੀ ਪੁਰਾਣੀ ਚੀਜ਼ ਬੈਟਰ ਹੈ ਨਾ ਕਿਉਂਕਿ
फूक चा ना मारने के गुस्से नाल चा का मतलब ऐ सी जे घर वाली सोहनी मिल गई तो हस के फूक बजूगी दीवा बजना है जे मतलब रंग पक्का थोड़ा जहां घर वाली का गच के मारो फूक दीवा भावे दूर ही उड़ जे इन्हें गुस्से ने फूक मारनी है करैक्टर की इनोसेंस है ना वो खासियत है फिल्म की मैनू जी फिल्म च सब तो वधिया गल लगती है ਸਕ੍ਰਿਪਟ ਦੇ ਵਿੱਚ ਵੀ ਜਾਂ ਫਾਈਨਲ ਜਿਹੜੀ ਫਿਲਮ ਬਣੀ ਸਾਰੇ ਲੋਕ ਭੁੱਲ ਜਾਂਦੇ ਨੇ ਜਵਾਕ ਕੋਈ ਵੀ ਨਹੀਂ ਮੇਰਾ ਤੁਹਾਨੂੰ 네ਗੇਟਿਵ ਮਤਲਬ ਥੋੜਾ ਜਿਹਾ ਉਹ ਲੱਗਦਾ ਮੈਂ ਲੱਗ ਰਿਹਾ ਉਹਦਾ ਹਾਂ ਇੱਕ ਇਨੋਸੈਂਸ ਹੈ ਨਹੀਂ ਉਹਦਾ ਕਰੈਕਟਰ ਹੀ ਇਦਾਂ ਦਾ ਬੰਦਾ ਉਹ ਤੁਸੀਂ ਸਾਰੀ ਫਿਲਮ ਵੇਖੋਗੇ ਤੁਹਾਨੂੰ 네ਗੇਟਿਵ ਲੱਗਣੇ ਨਹੀਂ ਐਂਡ ਤੱਕ ਵੇਖ ਕੇ ਆਉਣੀ ਫਾਲ ਸਾਰਿਆਂ ਨੇ ਫਿਲਮ 네ਗੇਟਿਵ ਕੁਝ ਲੱਗਣੇ ਨਹੀਂ ਤੁਹਾਨੂੰ ਫਿਲਮ ਦੇ ਵਿੱਚ ਅੱਛਾ ਜਿਵੇਂ ਹੱਥ ਦੀ ਗੱਲ ਵੀ ਆਪਾਂ ਕੀਤੀ ਹਾਂ ਤੇ ਹੱਥ ਫੜਨ ਵਾਲੀ ਗੱਲ ਮੈਨੂੰ ਅਚਾਨਕ ਇੱਕ ਗੱਲ ਯਾਦ ਆ ਗਈ ਸੀ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਜਿਹੜੀਆਂ ਫਿਲਮ 'ਚ ਇਨਕਲੂਡ ਨਹੀਂ ਕਰ ਸਕਦੇ ਇੰਨਾ ਕੁ ਕੰਟੈਂਟ ਅਸੀਂ ਇਕੱਠਾ ਕਰ ਲਿਆ ਸੀ ਅੱਛਾ ਪੁਰਾਣੇ ਲੋਕਾਂ ਤੋਂ ਪੁੱਛ ਕੇ ਬਜ਼ੁਰਗਾਂ ਤੋਂ ਪੁੱਛ ਕੇ ਇਧਰੋਂ ਉਧਰੋਂ ਬੁੱਕਸ ਦੀ ਰਿਸਰਚ ਕੀਤੀ ਪੁਰਾਣੇ ਵੀਡੀਓਜ਼ ਦੇਖੇ ਮੈਨੂੰ ਇੱਕ ਗੱਲ ਯਾਦ ਆਈ ਇੱਕ ਡਾਇਲੋਗ ਉਹਦੇ ਵਿੱਚ ਪਾਇਆ ਨਹੀਂ ਹੈ ਕਿਉਂਕਿ ਉਹ ਕੁੜੀ ਜਿਹੜੀ ਹੈ ਉਹ ਅੱਧਾ ਥੋੜੇ ਇੱਕ ਤੇ ਸਿਰ 'ਤੇ ਚੁੰਨੀ ਪੱਕੀ ਰਹਿੰਦੀ ਹੈ ਅਤੇ ਮੂੰਹ ਦੇ ਵਿੱਚ ਚੁੰਨੀ ਰਹਿੰਦੀ ਅੱਧੇ ਠੀਕ ਹੈ ਅਤੇ ਉਹ ਉਹਨੂੰ ਕਹਿੰਦਾ ਕਹਿੰਦਾ ਮੈਨੂੰ ਮੈਂ ਪੂਰਾ ਮੂੰਹ ਵੇਖੇ ਨੂੰ ਤੇਰੇ ਨਾ ਪਿਛਲੀ ਮੱਸਿਆ ਤੇ ਤੇਰਾ ਪੂਰਾ ਮੂੰਹ ਦੇਖਿਆ ਸੀ ਮੈਂ ਮਤਲਬ ਇਸ ਚੀਜ਼ ਦੀ ਕਿੰਨੀ ਇੰਪੋਰਟੈਂਸ ਹੈ ਕਿ ਪੂਰਾ ਮੂੰਹ ਦੇਖਣਾ ਜਿਵੇਂ ਹੁਣ ਹੱਥ ਫੜਨ ਵਾਲੀ ਗੱਲ ਕਰੀ ਹੈ ਅੱਜ ਦੇ ਦੌਰ ਦੇ ਵਿੱਚ ਕਪਲ ਤੁਸੀਂ ਮੰਨੋ ਨਾ ਕਪਲ ਹੁੰਦਾ ਮੁੰਡੇ ਦਾ ਦਿਲ ਕਰਦਾ ਹੋਊਗਾ ਵੀ ਮੈਂ ਕੁੜੀ ਦਾ ਹੱਥ ਫੜ ਲਾਂ ਤੇ ਕੁੜੀ ਸੰਗਦੀ ਹੋਊਗੀ ਤੇ ਜਾਂ ਕੁੜੀ ਦਾ ਦਿਲ ਕਰਦਾ ਹੋਊਗਾ ਸੋਹਣਾ ਮੁੰਡਾ ਵੀ ਮੈਂ ਉਹਦਾ ਹੱਥ ਫੜ ਲਾਂ ਤੇ ਮੁੰਡਾ ਸੰਗਦਾ ਹੋਊਗਾ ਉਸ ਟਾਈਮ ਦੋਨੇ ਸੰਗਦੇ ਸੀ ਕੁਛ ਗੱਲਾਂ ਤਾਂ ਜਿਹੜੀਆਂ ਸਾਹਮਣੇ ਹੁੰਦੀਆਂ ਜਿਵੇਂ ਐਮੀ ਅਮਰਿੰਦਰ ਨੂੰ ਫਿਲਮਾਂ ਦਾ ਥੋੜਾ ਜਿਹਾ ਜ਼ਿਆਦਾ ਤਜਰਬਾ ਹੈਗਾ ਤੁਹਾਡੇ ਨਾਲ ਜ਼ਿਆਦਾ ਕੀਤੀਆਂ ਐਮੀ ਕਿਤੇ ਨਾ ਕਿਤੇ ਇਹ ਵੀ ਰਹਿੰਦਾ ਹੁੰਦਾ ਸੀਗਾ ਕਿ ਅਮਰਿੰਦਰ ਵੱਲੋਂ ਇਹ ਸੁਜੈਸ਼ਨਸ ਕਿ ਐਮੀ ਇਹ ਚੀਜ਼ ਨੂੰ ਇਦਾਂ ਕਰ ਇਹ ਚੀਜ਼ ਨੂੰ ਇਦਾਂ ਕਰ ਸਾਰੀ ਫਿਲਮ ਦੇ ਵਿੱਚ ਅਮਰਿੰਦਰ ਭਾਜੀ ਨੂੰ ਤਾਂ ਕਰਨਾ ਹੀ ਕਰਨਾ ਕਿਉਂਕਿ ਇਹਨਾਂ ਇਹ ਮੇਰੇ ਨਾਲ ਸੀਗੇ ਕਿਉਂਕਿ ਇਹਨਾਂ ਨੇ ਕਿਹਾ ਸੀ ਮੈਨੂੰ ਆਪਾਂ ਮੂਵੀ ਕਰਨੀ ਆ ਮੈਂ ਉਹ ਕਿ ਸਪੋਟ ਬੁਆਏ ਤੋਂ ਲੈ ਕੇ ਜਿਹੜਾ ਸਾਨੂੰ ਚਾਹ ਪਿਆਉਂਦਾ ਸੀ ਨਾ ਜਾਂ ਜਿਹੜਾ ਛਤਰੀ ਲੈ ਕੇ ਕੋਲ ਖਲੋਂਦਾ ਉਹ ਦੱਸਦਾ ਹੁੰਦਾ ਜਿਹੜਾ ਗਰਮੀ ਕਾਫੀ ਹੁੰਦੀ ਉਹ ਵੀ ਉਹਨੇ ਉਸ ਬੰਦੇ ਤੋਂ ਲੈ ਕੇ ਡਾਇਰੈਕਟਰ ਐਕਟਰ ਹੀਰੋਇਨਸ ਤੱਕ ਵੀ ਸਾਨੂੰ ਸਪੋਰਟ ਕੀਤੀ ਹੈ ਭਾਜੀ ਦਾ ਸ਼ਾਰਟ ਹੋ ਗਿਆ ਇਹਨਾਂ ਨੇ ਜਾ ਕੇ ਵੈਨਿਟੀ 'ਚ ਨਹੀਂ ਬੈਠ ਜਾਣਾ ਵੀ ਗਰਮੀ ਚੱਲ ਵੈਨਿਟੀ ਜਾ ਕੇ ਬੈਠ ਜੀ ਇਹਨਾਂ ਨੇ ਮੋਨੀਟਰ ਦੇ ਅੱਗੇ ਬੈਠਣਾ ਤੇ ਮੇਰਾ ਵੇਖਣਾ ਪਿਆ ਮੈਂ ਕੀ ਕਰਦਾ ਪਿਆ ਵੀ ਜੇ ਮੈਂ ਇਸ ਚੀਜ਼ ਆਹ ਇੰਪਰੋਵਾਈਜ਼ ਹੋ ਸਕਦਾ ਇਹਨੂੰ ਆਪਾਂ ਕਰਦੇ ਹਾਂ ਸ਼ਾਰਟ ਨੂੰ ਤੇ ਆਪਾਂ ਕਰਦੇ ਸੀਗੇ ਤੇ ਉਹ ਜ਼ਿਆਦਾ ਵਧੀਆ ਲੱਗਦਾ ਸੀ ਉਸ ਚੀਜ਼ ਨਾਲ ਵੀ ਕੋਈ ਬਹਿ ਕੇ ਦੇਖਦਾ ਤਾਂ ਪਿਆ ਵੀ ਰੂਮ ਵਿੱਚ ਤਾਂ ਨਹੀਂ ਲੰਘਾਉਂਦੇ ਵੀ ਮੇਰਾ ਕਰੈਕਟਰ ਇਹ ਹੈ ਸਭ ਤੋਂ ਵੱਡੀ ਗੱਲ ਤੇ ਬਾਕੀ ਇਹਨਾਂ ਨੇ ਬਹੁਤ ਸਪੋਰਟ ਕੀਤੀ ਆ ਬਾਕੀ ਹੀਰੋਇਨ ਸੀ ਜਿੱਦਾਂ ਆਪਣਾ ਪਿੱਠ ਤੇ ਕੈਮਰਾ ਹੁੰਦਾ ਵੀ ਸਾਹਮਣੇ ਵਾਲੇ ਬੰਦੇ ਤੇ ਫੋਕਸ ਆ ਮੈਂ ਆਪਣੀ ਜਿਵੇਂ ਮੇਰੇ ਪਿੱਠ ਤੇ ਕੈਮਰਾ ਤੇ ਸਾਹਮਣੇ ਵਾਲੇ ਬੰਦੇ ਭਾਜੀ ਉਹਨਾਂ ਦੇ ਫੋਕਸ ਆ ਤੇ ਸਾਹਮਣੇ ਭਾਜੀ ਉਹਨਾਂ ਦੇ ਰੈਕਸ਼ਨ ਨੋਟ ਹੋਣੇ ਨੇ ਮੇਰੇ ਰੈਕਸ਼ਨ ਹੀ ਨੋਟ ਹੋਣੇ ਮੈਂ ਇਧਰੋਂ ਆਪਣਾ ਫੁੱਲ ਜ਼ੋਰ ਲਾਈ ਜਾਂਦਾ ਵੀ ਮੇਰਾ ਇਧਰੋਂ ਮੇਰਾ ਵੀ ਫੁੱਲ ਜ਼ੋਰ ਲਾ ਅਮਰਿੰਦਰ ਭਾਜੀ ਨੇ ਤਾਂ ਲਾਉਣੇ ਲਾਉਣਾ ਫਰੰਟ ਤੇ ਕੈਮਰਾ ਤੇ ਉਹ ਮੈਂ ਆਪਣਾ ਫੁੱਲ ਜ਼ੋਰ ਲਾ ਜਾਂਦਾ ਹੀਰੋਇਨ ਆਪਣੀ ਅਦਿਤੀ ਉਹਨੇ ਆ ਕੇ ਸਪੈਸ਼ਲ ਮੈਨੂੰ ਕਿਹਾ ਕਹਿੰਦੀ ਐਮੀ ਤੁਹਾਡੀ ਪਿੱਠ ਤੇ ਕੈਮਰਾ ਤੁਸੀਂ ਇਹਨਾਂ ਜ਼ੋਰ ਨਾ ਲਾਓ ਜਦੋਂ ਤੁਹਾਡੇ ਫਰੰਟ ਤੇ ਕੈਮਰਾ ਹੋਊਗਾ ਤੁਸੀਂ ਉਦੋਂ ਫੋਕਸ ਕਰਨਾ ਤੁਸੀਂ ਪਾ ਤੁਹਾਡੀ એનર્ਜੀ ਵੇਸਟ ਹੋ ਜਾਣੀ ਹੈ ਇਕੱਲੇ ਬੰਦੇ ਨੇ ਉਹ ਕੀਤਾ ਕੋਈ 20 ਵਿੱਚ ਬੰਦਾ ਸੀਗਾ ਬੱਸ ਦੇ ਡਰਾਈਵਰ ਤਾਂ ਕਿਹੜੇ ਵੈਨਿਟੀ ਡਰਾਈਵਰ ਸੀਗਾ ਉਹਨਾਂ ਨੇ ਕਹਿੰਦੇ ਭਾਜੀ ਬਹੁਤ ਵਧੀਆ ਐਪਰੀਸ਼ੀਏਟ ਕੀਤਾ ਉਹਨਾਂ ਨੇ ਦੇਖੋ ਇਸ ਫਿਲਮ ਦੇ ਹਰ ਫਿਲਮ ਦੇ ਪਿੱਲਰ ਹੁੰਦੇ ਆ ਇੱਕ ਤਾਂ ਹੁੰਦਾ ਫਿਲਮ ਦਾ ਥੀਮ ਠੀਕ ਹੈ ਉਸ ਤੋਂ ਬਾਅਦ ਹੁੰਦਾ 뮤직 ਫਿਰ ਡਾਇਲੌਗਸ ਇਹ ਤਾਂ ਹੀ ਇੱਕ ਫਿਲਮ ਹਿੱਟ ਬਣਦੀ ਹੈ ਹੁਣ ਜਦੋਂ ਆਪਾਂ 뮤직 ਦੇ ਉੱਤੇ ਆਨੇ ਮਿਊਜ਼ਿਕ ਨੂੰ ਬਣਾਉਣ ਵੇਲੇ ਵੀ ਬੜਾ ਕੁਛ ਧਿਆਨ ਚ ਰੱਖਣਾ ਪੈਣਾ ਹੁੰਦਾ ਕਿਉਂਕਿ ਥੀਮ ਐਸਾ ਹੈ ਇਹਦੇ ਉੱਤੇ ਕੀ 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 ਦਾਰੋਮਦਾਰ ਰਿਹਾ ਅਮਰਿੰਦਰ ਕਿ ਇਹ ਮਿਊਜ਼ਿਕ ਇਸ ਤਰ੍ਹਾਂ ਦਾ ਰੱਖਣਾ ਹੈ ਇਹ ਤੁਹਾਨੂੰ ਪਹਿਲਾਂ ਇੰਸਟਰਕਸ਼ਨ ਦਿੱਤੀਆਂ ਗਈਆਂ ਮਿਊਜ਼ਿਕ ਪਰ ਇਹਦੇ ਵਿੱਚ ਇਹ ਸੀ ਪਹਿਲੀ ਗੱਲ ਤੇ ਇਹ ਕਿ ਅਸੀਂ ਸਿੱਧਾ ਸਿੱਧਾ ਕਮਰਸ਼ੀਅਲ ਮਿਊਜ਼ਿਕ ਨਹੀਂ ਰੱਖ ਸਕਦੇ ਕਿਉਂਕਿ ਮੇਰੀ ਪਛਾਣ ਵੈਸੇ ਵੀ ਇਦਾਂ ਦੀ ਕਿ ਮਾਡਰਨ ਮਿਊਜ਼ਿਕ ਮਾਡਰਨ ਸਟਾਈਲ ਥੋੜਾ ਜਿਹਾ ਹੈਗਾ ਗਿਟਾਰਸ ਵਗੈਰਾ ਜ਼ਿਆਦਾ ਯੂਜ਼ ਨਹੀਂ ਹੈ ਮੇਰੇ ਸੌਂਗਸ ਦੇ ਵਿੱਚ ਇਹਦੇ ਲਈ ਇਹਦੇ ਵਿੱਚ ਥੋੜਾ ਜਿਹਾ ਚੈਲੰਜ ਇਹ ਸੀਗਾ ਕਿ ਅਸੀਂ ਉਹ ਪੁਰਾਣਾ ਵੀ ਰੱਖਣਾ ਪਰ ਅਸੀਂ ਇੰਨਾ ਡਿਫਰੈਂਟ ਨਾ ਕਰ ਲਈਏ ਕਿ ਅੱਜ ਦਾ ਜਿਹੜਾ ਯੂਥ ਉਹ ਕਨੈਕਟ ਹੀ ਨਾ ਕਰ ਪਾਵੇ ਹਨਾ ਉਹ ਉਹ ਚੀਜ਼ ਥੋੜਾ ਜਿਹਾ ਚੈਲੰਜ ਸੀਗਾ ਜਿਹਨੂੰ ਜਤਿੰਦਰ ਸ਼ਾਹ ਜੀ ਅਸੀਂ ਪਹਿਲੇ ਦਿਨ ਤੋਂ ਜਿੱਦਣ ਸਕ੍ਰਿਪਟ ਦਾ ਕੰਮ ਸ਼ੁਰੂ ਹੋਇਆ ਸੀ ਉਦੋਂ ਹੀ ਉਹਨਾਂ ਨੂੰ ਨਾਲ ਬਿਠਾਉਣਾ ਸ਼ੁਰੂ ਕਰ ਦਿੱਤਾ ਸੀਗਾ ਉਹਨਾਂ ਦੀਆਂ ਇਨਪੁਟਸ ਲੈਣੀਆਂ ਸ਼ੁਰੂ ਕਰ ਦਿੱਤੀਆਂ ਸੀ ਤੇ ਉਹਦਾ ਅਸੀਂ ਬੈਲੈਂਸ ਜਿਹਾ ਇੱਕ ਬਣਾ ਕੇ ਚੱਲੇ ਹਾਂ ਕਿ ਜਿਹਦੇ ਵਿੱਚ ਪੁਰਾਣਾ ਫੋਕ ਉਹਦਾ ਰੰਗ ਵੀ ਆਵੇ ਉਹ ਪੁਰਾਣੀਆਂ ਕੰਪੋਜੀਸ਼ਨ ਉਦਾਂ ਦੇ ਲਿਰਿਕਸ ਤੇ ਉਦਾਂ ਦਾ ਮਿਊਜ਼ਿਕ ਪਲੱਸ ਥੋੜਾ ਜਿਹਾ ਮਾਡਰਨ ਨਾਲ ਇੱਕ ਰਹਾ ਹਾਂ ਮਤਲਬ ਤੁਹਾਡੇ ਕਹਿਣਾ ਮਤਲਬ ਹੈ ਕਿ ਗਾਣੇ ਦੇ ਲਫ਼ਜ਼ਾਂ 'ਚ ਸਾਦਗੀ ਵੀ ਹੋਵੇ ਪਰ ਮਿਊਜ਼ਿਕ ਇਦਾਂ ਦਾ ਨਾ ਹੋਵੇ ਕਿ ਵੀ ਪੁਰਾਣਾ ਲੱਗੇ ਹਨਾ ਕਿ ਵੀ ਰੇਟ ਚੱਲੇ ਨਾ ਸਕੇ ਕਿਸੇ ਦੇ ਘਰੇ ਉਹਨੂੰ ਐ ਲੱਗੇ ਔਰ ਬੜਾ ਪੁਰਾਣਾ ਸੁਣਦੇ ਪਿਆ ਉਹ ਟੱਚ ਵੀ ਰੱਖਣਾ ਕਿ ਵੀ ਲੋਕਾਂ ਨੂੰ ਵੀ ਮਜ਼ਾ ਆਵੇ ਔਰ ਸ਼ਬਦ ਸਾਦਗੀ ਵਾਲੇ ਹੋਣ ਉਹ ਤੁਹਾਡੇ ਉਹ ਗਾਣੇ 'ਚ ਸਭ ਤੋਂ ਜ਼ਿਆਦਾ ਸਾਦਗੀ ਝਲਕਦੀ ਹੈ ਜਿਹੜਾ ਗਾਣਾ ਸਭ ਤੋਂ ਜ਼ਿਆਦਾ ਪਸੰਦ ਕੀਤਾ ਯਾਰ ਕੁੜਤੇ ਵਾਲਾ ਹਨਾ ਤੇ ਉਹ ਮੈਂ ਚਾਹ ਰਿਹਾ ਸੀ ਕਿ ਉਹ ਗਾਣਾ ਕਿਸ ਤਰ੍ਹਾਂ ਦੀ ਤਰੰਗ ਹੈ ਉਹਦੀ ਵੱਖਰੀ ਤਰੰਗ ਮੈਂ ਚਾਹ ਰਿਹਾ ਸੀ ਇੱਕ ਵਾਰੀ ਹੋ ਜੇ ਕੀ ਕਿਵੇਂ ਹੈ ਉਹ ਹਾਂ ਬਿਲਕੁਲ ਹੈਪੀ ਰਾਏਕੁੱਟੀ ਦਾ ਲਿਖਿਆ ਹੋਇਆ ਗੀਤ ਸੀਗਾ ਅਸੀਂ ਸਾਰੇ ਬੰਦੇ ਭਾਵੇਂ ਗੀਤਕਾਰ ਵੀ ਸੀਗੇ ਸਾਰਿਆਂ ਨੂੰ ਪਹਿਲੇ ਦਿਨ ਤੋਂ ਨਾਲ ਇਨਵੋਲਵ ਰੱਖਿਆ ਸੀਗਾ ਸਕ੍ਰਿਪਟ ਲੈਵਲ ਤੇ ਓਕੇ
ਉਹ ਵੀ ਚੁੰਨੀਆਂ ਨੂੰ ਗੋਟੇ ਲਗਵਾਉਂਦੀ ਹੋਣੀਆਂ ਤਲੀਆਂ ਤੇ ਮਹਿੰਦੀ ਨਾਲ ਮੋਰ ਪਾਉਂਦੀ ਹੋਣੀਆਂ ਮੇਰੀ ਚੜ ਕੇ ਜਨ ਜਾਣੀ ਯਾਰ ਨੇ ਖੋਲਿਆ ਪਿਆਰ ਦਾ ਬੂਹਾ ਗੱਲ ਸੁਣ ਲੈ ਦਰਜੀਆ ਓਏ ਮੈਨੂੰ ਕੁੜਤਾ ਸਿਉਂਦੇ ਸੁਹਾ ਅਰੇ ਵਾਹ ਉਹ ਸਟਾਈਲ ਵੀ ਇਹਨੂੰ ਉਦਾਂ ਦਾ ਹੈ ਕਿ ਹੈ ਨਾ ਭੋਲਾ ਬਣ ਜਾ ਰਿਹਾ ਇਸ 'ਚ ਓਕੇ ਤੇ ਐਮੀ ਜਿਵੇਂ ਇਹਨਾਂ ਨੇ ਆਪਣੇ ਕਰੈਕਟਰ ਦੇ ਹਿਸਾਬ ਨਾਲ ਉਹ ਗਾਣੇ ਫਬਰੇ ਹੋਣੇ ਤੇ ਜਿਹੜਾ ਤੁਸੀਂ ਕਿਸ ਤਰ੍ਹਾਂ ਇਨਵੋਲਵਮੈਂਟ ਰੱਖੀ ਇਸ ਮਿਊਜ਼ਿਕ ਦੇ ਵਿੱਚ ਮਿਊਜ਼ਿਕ ਦੇ ਵਿੱਚ ਪੂਰੀ ਇਨਵੋਲਵਮੈਂਟ ਆ ਜੀ ਮੈਨੂੰ ਭਾਜੀ ਦੇ ਗਾਣੇ ਪਸੰਦ ਆ ਬਹੁਤ ਮੇਰੇ ਦੇ ਇੱਕ ਟੱਪੇ ਆ ਭਾਜੀ ਦੇ ਨਾਲ ਉਹ ਆਮੋ ਸਾਹਮਣੇ ਆ ਉਹ ਤੁਹਾਨੂੰ ਮੂਵੀ ਦੇ ਵਿੱਚ ਜ਼ਿਆਦਾ ਵਧੀਆ ਲੱਗਣਗੇ ਤੇ ਭਾਜੀ ਦੇ ਮਿਊਜ਼ਿਕ ਇੱਕ ਦੋ ਗਾਣੇ ਹੋਰ ਆ ਵਿੱਚ ਅਸੀਂ ਅੱਜ ਮੇ ਵੀ ਰਿਲੀਜ਼ ਹੋਇਆ ਨਾ ਸਾਡਾ ਸਾਰਾ ਮਿਊਜ਼ਿਕ ਅਸੀਂ ਕੀਤਾ ਆ ਤੇ ਅਸੀਂ ਇਕੱਲਾ ਇਕੱਲਾ ਕਰਕੇ ਖੋਲ ਰਹੇ ਸੀ ਅੱਜ ਅਸੀਂ ਸਾਰੀ ਫਿਲਮ ਦਾ ਮਿਊਜ਼ਿਕ ਵੈਸੇ ਆਡੀਓ ਰਿਲੀਜ਼ ਕਰਤਾ ਹੁਣ ਵਨ ਬਾਏ ਵਨ ਸਾਰੇ ਗਾਣੇ ਦੇ ਗਾਣੇ ਆ ਜਾਣਗੇ ਹਨਾ ਓਕੇ ਤੇ ਇੱਕ ਇਹਨਾਂ ਦਾ ਗਾਣਾ ਫੈਮਿਲੀ ਦੀ ਮੈਂਬਰ ਬਣਾ ਉਹ ਅੱਜ ਕੱਲ੍ਹ ਮੋਹ ਅਸੀਂ ਪ੍ਰਮੋਸ਼ਨਲ ਸੌਂਗ ਪ੍ਰਮੋਸ਼ਨਲ ਸੌਂਗ ਰੱਖਿਆ ਉਹ ਅਸੀਂ ਇੱਕ ਦੋ ਦਿਨ ਦੇ ਵਿੱਚ ਰਿਲੀਜ਼ ਕਰਨ ਲੱਗੇ ਹਾਂ ਤੇ ਭਾਜੀ ਦਾ ਜਿਹੜਾ ਸਭ ਤੋਂ ਗਾਣਾ ਪਸੰਦ ਆ ਉਹ ਮੈਂ ਤੁਹਾਨੂੰ ਸੁਣਾਉਣਾ ਉਹਦੇ ਦੋ ਬੋਲ ਸੈਡ ਸੌਂਗ ਹੈ ਜੀ ਉਹ ਓਕੇ ਹੂੰ ਕੀ ਹੋਇਆ ਜੇ ਛੱਡ ਕੇ ਤੁਰ ਗਈ ਪਿਆਰ ਸੋਹਣੀਏ ਗੂੜਾ ਕੀ ਹੋਇਆ ਜੇ ਬਾਹੀ ਪਾਉਣਾ ਹੋਰ ਕਿਸੇ ਦਾ ਚੂੜਾ ਨੀ ਅਸੀਂ ਮਨ ਸਮਝਾ ਲਾਂਗੇ ਦਿਨ ਕੱਟ ਲਾਂਗੇ ਜਰ ਜਰ ਕੇ ਸਾਰੀ ਉਮਰ ਲੰਘਾ ਲਾਂਗੇ ਤੈਨੂੰ ਚੇਤੇ ਕਰ ਕਰਕੇ ਉਹ ਸਾਰੀ ਉਮਰ ਲੰਘਾ ਲਾਂਗੇ ਤੈਨੂੰ ਚੇਤੇ ਕਰ ਕਰਕੇ ਬਹੁਤ ਵਧੀਆ ਅੱਛਾ ਅਮਰਿੰਦਰ ਜਦੋਂ ਕੋਈ ਫਿਲਮ ਦਾ ਟ੍ਰੇਲਰ ਰਿਲੀਜ਼ ਹੁੰਦਾ ਹੈ ਤਾਂ ਬੜੀ ਕਸ਼ਮਕਸ਼ ਰਹਿੰਦੀ ਹੈ ਕਿ ਯਾਰ ਅਸੀਂ ਇਹਦੇ 'ਚ ਜਿਹੜੀ ਜਿਹੜੀ ਚੀਜ਼ਾਂ ਪਾ ਰਹੇ ਕਿਉਂਕਿ ਹੈ ਡੇਢ ਜਾਂ ਦੋ ਮਿੰਟ ਦਾ ਟਾਈਮ ਹੈ ਟ੍ਰੇਲਰ ਦਾ ਪਰ ਉਹਦੇ 'ਚ ਆਪਾਂ ਯਾਰ ਇਹ ਗਾਣੇ ਦੀ ਇਨਵੋਲਵਮੈਂਟ ਰੱਖੀ ਇਹ ਗਾਣੇ ਦੀ ਅਤੇ ਜਿਹੜੀ ਜਦੋਂ ਚਾਹਤ ਗਾਣਿਆਂ ਦੇ ਵਿੱਚ ਦੀ ਸੀਗੀ ਉਹ ਫਿਰ ਕਿਵੇਂ ਆਹੀ ਉਹਦੇ 'ਚ ਕਿਹੜੇ ਕਿਹੜੇ ਗਾਣੇ ਤੁਹਾਨੂੰ ਐਂ ਲੱਗਿਆ ਯਾਰ ਕਿ ਇਹ ਗਾਣਾ ਕੱਢੀਏ ਕਿ ਨਾ ਕੱਢੀਏ ਕਿ ਕਸ਼ਮਕਸ਼ ਕਿਹੜੇ ਗਾਣੇ 'ਚ ਲੱਗੀ ਉਹਦੇ ਲਈ ਮੇਰੇ ਖਿਆਲ ਮੈਂ ਪਹਿਲੇ ਦਿਨ ਤੋਂ ਕਲੀਅਰ ਸੀ ਜਦੋਂ ਮੈਂ ਉਹ ਗਾਣਾ ਜਿਹੜਾ ਸੀ ਯੂਜ਼ ਕੀਤਾ ਉਹਦੇ ਵਿੱਚ ਟ੍ਰੇਲਰ 'ਚ ਜਿੱਦਣ ਪਹਿਲੇ ਦਿਨ ਉਹਨਾਂ ਨੇ ਇੱਕ ਡੰਮੀ ਮਿਊਜ਼ਿਕ ਬਣਾ ਕੇ ਭੇਜਿਆ ਸੀਗਾ ਜਤਿੰਦਰ ਸ਼ਾਹ ਜੀ ਨੇ ਤੇ ਮੈਂ ਪਹਿਲੀ ਵਾਰ ਸੁਣਦੇ ਹੀ ਮੇਰੇ ਮਨ 'ਚ ਆ ਗਿਆ ਸੀਗਾ ਇਹੀ ਸਾਡੀ ਫਿਲਮ ਹੈ ਤੇ ਇਹੀ ਥੀਮ ਜਿਹੜਾ ਅਸੀਂ ਯੂਜ਼ ਕਰਨਾ ਉਹੀ ਕੀਤੇ ਟੱਪੇ ਜਿਹੜਾ ਅਸੀਂ ਦੋਵਾਂ ਨੇ ਇਕੱਠਿਆਂ ਨੇ ਗਾਇਆ ਤੇ ਉਹੀ ਯੂਜ਼ ਕੀਤਾ ਪਹਿਲਾਂ ਦੋ ਤਿੰਨ ਆਪਸ਼ਨਸ ਅਸੀਂ ਹੋਰ ਬਣਾਈਆਂ ਸੀ ਬਾਕੀ ਗੀਤਾਂ ਨੂੰ ਕੁੜਤਾ ਨੂੰ ਲੈ ਕੇ ਜਾਂ ਬਾਕੀ ਗੀਤਾਂ ਪਰ ਉਹ ਫਿਲਮ ਦੀ ਫਲੇਵਰ ਦੇ ਨਾਲ ਫਿਲਮ ਦੀ ਪੇਸ ਦੇ ਨਾਲ ਉਹ ਗਾਣਾ ਬਾਕੀ ਕੋਈ ਹੋਰ ਸੈਡ ਵਗੈਰਾ ਅਸੀਂ ਕਰਦੇ ਸੀ ਉਹਨੇ ਸਾਰੀ ਫਿਲਮ ਰਿਵੀਲ ਕਰਦੇ ਨਹੀਂ ਸੀ ਕਿਉਂਕਿ ਉਹ ਚੀਜ਼ਾਂ ਉਹ ਹੋ ਜਾਂਦੀਆਂ ਵੀ ਫਿਲਮ ਇਦਾਂ ਦੀ ਅਸੀਂ ਹੈਪੀ ਮੂਡ ਰੱਖਣਾ ਸੀਗਾ ਟ੍ਰੇਲਰ ਤੇ ਬਹੁਤ ਜ਼ਿਆਦਾ ਵਧੀਆ ਤੇ ਬਾਕੀ ਫਿਲਮ ਦੇ ਵਿੱਚ ਬਹੁਤ ਕੁਛ ਆ ਟ੍ਰੇਲਰ ਦੇ ਵਿੱਚ ਟ੍ਰੇਲਰ ਕਹਿ ਸਕਦੇ ਹੋ ਤੁਸੀਂ ਫਿਲਮ ਦਾ 3% ਹੀ ਹੈ ਹਾਂ ਹਾਂ ਬਿਲਕੁਲ ਬਿਲਕੁਲ ਹਨਾ 100 ਜਾਂ 200 ਮਿੰਟ ਦੀ ਫਿਲਮ ਆ ਤੇ ਉਹ 1.5 ਮਿੰਟ 1.5% ਠੀਕ ਕਹਿ ਰਹੇ ਹੋ ਠੀਕ ਕਹਿ ਰਹੇ ਹੋ ਠੀਕ ਹੈ ਹਾਂਜੀ ਤੇ ਤੇ ਅੱਛਾ ਇੱਕ ਹੋਰ ਬੜੀ ਖਾਸ ਗੱਲ ਹੁੰਦੀ ਹੈ ਵੀ ਦੇਖੋ ਜਿਹੜੇ ਸਿੰਗਰਸ ਹੈ ਐਕਟਰ ਦੇ ਤੌਰ ਤੇ ਫਿਲਮ ਚਾਹੁੰਦੇ ਆ ਤੇ ਉਹਨਾਂ ਤੋਂ ਇਹ ਫਾਇਦਾ ਵੀ ਲੈ ਹੀ ਲਿੱਤਾ ਜਾਂਦਾ ਹੈ ਯਾਰ ਸਿੰਗਰ ਗਵਾਓ ਵੀ ਇਹਨਾਂ ਤੋਂ ਹੀ ਕਿ ਫਿਰ ਕਿਤੇ ਨਾ ਕਿਤੇ ਕੁਝ ਫਿਲਮਾਂ ਐਸੀਆਂ ਰਹੀਆਂ ਜਿਨ੍ਹਾਂ ਨਾਲ ਇਹ ਸਮਝੌਤੇ ਹੋਏ ਕਿ ਸਾਰੇ ਦੇ ਸਾਰੇ ਗਵਾਣੀ ਉਹਨਾਂ ਤੋਂ ਹੀ ਗਵਾਤੇ ਉਹ ਸਿੰਗਰ ਤੋਂ ਨਹੀਂ ਸਮਝੌਤੇ ਵਾਲੀ ਗੱਲ ਉਹ ਹੁੰਦੀ ਹੈ ਵੀ ਅਸੀਂ ਕਿਸੇ ਹੋਰ ਨੂੰ ਦੇਣਾ ਮਿਊਜ਼ਿਕ ਸਾਡਾ ਮਿਊਜ਼ਿਕ ਸਾਡੇ ਕੋਲੇ ਹੀ ਆ ਅਸੀਂ ਆਪ ਹੀ ਰਿਲੀਜ਼ ਕਰਦੇ ਪਏ ਆ ਤੇ ਉਹ ਜੇ ਬੰਦਾ ਆਪ ਉਹਦੇ ਤੇ ਪਰਫਾਰਮ ਕਰਦਾ ਪਿਆ ਜੇ ਆਪ ਗਾਊਗਾ ਜ਼ਿਆਦਾ ਬੈਟਰ ਹਾਂ ਨਹੀਂ ਨਹੀਂ ਹਾਂਜੀ ਜਿਵੇਂ 8 ਗਾਣੇ ਆ ਜਾਂ 6 ਗਾਣੇ ਆ ਚਲ 5 ਗਾਣੇ ਵੀ ਹੈ ਪਰ ਇਹ ਹੁੰਦਾ ਹੈ ਕਿ ਵੀ ਚਲੋ ਇੱਕ ਇੱਕ ਗਾਣਾ ਤਾਂ ਉਹ ਸਿੰਗਰ ਨਾਲ ਗਾਤਾ ਕਿਉਂਕਿ ਉਹਨਾਂ ਦੀ ਕੁਆਲਿਟੀ ਆ ਉਹ ਤਾਂ ਯੂਜ਼ ਕਰੋ ਪਰ ਇਹ ਹੁੰਦਾ ਕਿ ਬਾਕੀ ਜਿਹੜੇ 3 ਗਾਣੇ ਆ ਜੇ ਕਿ ਇਹ ਲੱਗਦਾ ਹੋਵੇ ਯਾਰ ਇਹਦੇ ਚ ਹੋਰ ਕਿਸੇ ਦੀ ਆਵਾਜ਼ ਵੀ ਆਵੇ ਕੀ ਐਸੀਆਂ ਹੋਰ ਆਵਾਜ਼ਾਂ ਵੀ ਨੇ ਇਸ ਇਹਨਾਂ ਦੇ ਸੌਂਗਸ ਦੇ ਵਿੱਚ ਸਾਡੀ ਫਿਲਮ ਦੇ ਵਿੱਚ ਨਹੀਂ ਆ ਇੱਕ ਲਾਈਕ ਫੀਮੇਲ ਸਿੰਗਰ ਸੁਨੀਧੀ ਚੌਹਾਨ ਜੀ ਆ ਉਹ ਡੋਲੀ ਦਾ ਗਾਣਾ ਜਿੰਦ ਮਾਹੀ ਤੁਸੀਂ ਸੁਣਿਆ ਹੋਣਾ ਉਹਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਉਹ ਜਦੋਂ ਵਿਆਹ ਦਾ ਸੀਨ ਆ ਤੇ ਜਦੋਂ ਡੋਲੀ ਤੁਰਦੀ ਆ ਤੇ ਉਦੋਂ ਗਾਣਾ ਚੱਲਦਾ ਉਹ ਜਿੰਦ ਮਾਹੀ ਸਾਈਕਲ ਤੇ ਤੁਰਿਆ ਜਾਂਦਾ ਠੀਕ ਹੈ ਉਹ ਜਦੋਂ ਪਹਿਲਾਂ ਦਾਜ ਦੇ ਵਿੱਚ ਸਾਈਕਲ ਦਿੰਦੇ ਹੁੰਦੇ ਸੀ ਅੱਜ ਕੱਲ੍ਹ ਦਾ ਗੱਡੀ ਮੋਟਰਸਾਈਕਲ ਹੈਗਾ ਤਾਂ ਖੈਰ ਗੁਨਾਹ ਹੈ ਤੇ ਉਹ ਜੋ ਰੀਤੀ ਰਿਵਾਜ਼ ਸੀ ਉਸ ਹਿਸਾਬ ਨਾਲ ਉਹਨਾਂ ਨੇ ਪਲੰਗ ਕੀਤੇ ਉਹ ਜੇ ਸਾਈਕਲ ਅਮਰਿੰਦਰ ਭਾਜੀ ਦਿੰਦੇ ਆ ਇਹਨਾਂ ਦੇ ਰਿਸ਼ਤੇਦਾਰੀ ਜੀ ਵਿਆਹ ਹੁੰਦਾ ਤੇ ਬਾਕੀ ਤੁਸੀਂ ਫਿਲਮ ਦੇ ਵਿੱਚ ਦੇਖਣ ਨੂੰ ਮਿਲੂਗਾ ਕਿ ਮੈਂ ਮੋਸਟਲੀ ਗੀਤ ਮਹਿੰਗਾ ਹੈ ਤੇ ਪਿਛਲੀਆਂ ਜਿੰਨੀਆਂ ਜਿਵੇਂ ਗੁਰਿੰਦਰ ਫਕਰ ਸੀ ਉਹਦੇ ਵਿੱਚ ਵੀ ਮੈਂ 2 ਗੀਤ ਹੀ ਗਾਏ ਸੀ ਬਸ ਮੈਨੂੰ ਕਦੀ ਲੱਗਦਾ ਨਹੀਂ ਹੁੰਦਾ ਕਿ ਆਹ ਸਿਚੁਏਸ਼ਨ ਹੈ ਇਹਦੇ ਤੇ ਇਸ ਸਿੰਗਰ ਦੀ ਆਵਾਜ਼ ਸੂਟ ਕਰਨੀ ਚਾਹੀਦੀ ਹੈ ਗਵਾਲੀ ਪਰ ਇਹਦੇ ਵਿੱਚ ਫਿਲਮ ਦੀ ਉਹ ਕੈਰੈਕਟਰ ਦੀ ਉਹ ਸਾਰੇ ਗੀਤ ਜਿਹੜੇ ਸਿਚੁਏਸ਼ਨਲ ਗੀਤ ਹੈਗੇ ਹਾਂ ਅੱਛਾ ਕੋਈ ਵੀ ਕੋਸ ਨਹੀਂ ਆ ਐਦਾਂ ਤਾਂ ਨਹੀਂ ਹੈ ਕਿ ਵੀ ਕੋਈ ਸੀਨ ਕੋਈ ਹੋਰ ਚੱਲ ਰਿਹਾ ਬਾਅਦ ਗਾਣਾ ਠੋਕ ਦੋ ਯਾਰ ਕਿਤੇ ਦਾ ਭਰਨਾ ਦਾ ਕੁਝ ਨਹੀਂ ਮਿਲੂਗਾ ਭਾਈ ਤੁਹਾਨੂੰ ਦੇਖੋ ਉਹਦੇ ਕਰਕੇ ਮੈਨੂੰ ਲੱਗਦਾ ਕਿ ਸਾਡੇ ਕੋਲ ਆਪਸ਼ਨ ਕੋਈ ਨਹੀਂ ਸੀ ਉਹ ਮੈਨੂੰ ਹੀ ਗਾਉਣੇ ਪੈਣੇ ਸੀ ਯਾਰ ਕਿਉਂਕਿ ਇੱਕ ਗੀਤ ਕਿਉਂਕਿ ਮੈਂ ਮੇਰੇ ਉੱਪਰ ਗੀਤ ਹੈ ਇਨੋਸੈਂਸ ਭਾਈ ਦੇ ਸਾਰੇ ਗਾਣੇ ਵੈਸੇ ਵੀ ਪੁਰਾਣੇ ਨੇ ਮਤਲਬ ਇਨੋਸੈਂਟ ਦੇ ਗਾਣੇ ਪੁਰਾਣੇ ਹਨਾ ਸਾਰੇ ਸੈਡ ਰੋਮਾਂਟਿਕ ਤੁਸੀਂ ਸਾਰੇ ਸੁਣ ਸਕਦੇ ਹੋ ਫਿਲਮ ਦੇ ਵਿੱਚ ਕੈਰੈਕਟਰ ਵੀ ਵੈਸੇ ਵੀ ਰਾਈਟਰ ਉਦਾਂ ਦਾ ਤੇ ਵੈਸੇ ਵੀ ਇਹਨਾਂ ਦੇ ਮੂੰਹ ਹੀ ਫਪਣੇ ਸੀ ਕਿ ਗਾਣੇ 'ਚ ਹੋਰ ਕੀ ਗਾਉਣਾ ਅਮਰਿੰਦਰ ਗਿੱਲ ਗਾਉਂਦਾ ਇਹ ਵੀ ਪਤਾ
ਪਰ ਜੇ ਤੁਸੀਂ ਕਿਸੇ ਹੋਰ ਦੇ ਲਫ਼ਜ਼ ਤੇ ਲਿਪਸਿੰਗ ਕਰੋ ਨਾ ਸ਼ਾਇਦ ਲੋਕ ਉਹਨਾਂ ਪਿਆਰ ਨਾ ਦੇਣ ਹੈਨਾ ਮਤਲਬ ਦੇਖੋ ਹੁਣ ਜੇ ਜੇ ਹੁਣ ਤੁਸੀਂ ਲਿਪਸਿੰਗ ਕਰ ਰਹੇ ਹੋ ਪੰਜਾਬ ਦਾ ਕੋਈ ਹੋਰ ਸਿੰਗਰ ਗਾ ਰਿਹਾ ਹੈ ਨਾ ਤਾਂ ਪਤਾ ਤਾਂ ਲੱਗ ਹੀ ਜਾਂਦਾ ਲੋਕਾਂ ਨੂੰ ਯਾਰ ਇਹ ਸ਼ਾਇਦ ਓਨਾ ਜ਼ਿਆਦਾ ਉਸ ਤੋਂ ਬਾਅਦ ਆ ਜਾਂਦੀ ਹੈ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਬਈ ਡਾਇਲੋਗਸ ਡਾਇਲੋਗਸ ਐਸੇ ਹੋਣ ਜਿਹੜੇ ਇੱਕ ਵਾਰੀ ਬੋਲਦੀ ਹੈ ਦਿਲ ਤੇ ਵੱਜਣ ਜਾ ਕੇ ਟ੍ਰੇਲਰ ਦੇ ਵਿੱਚ ਉਹ ਤੁਸੀਂ ਯੂਜ਼ ਵੀ ਕੀਤੇ ਹੋ ਤਾਂ ਹਾਂਜੀ ਪਰ ਅਮਰਿੰਦਰ ਕਿਹੜੇ ਡਾਇਲੋਗਸ ਐਸੇ ਰਹੇ ਆ ਜੇ ਆਪਾਂ ਉਹਨਾਂ ਦੇ ਵਿੱਚੋਂ ਕਿਹੜਾ ਡਾਇਲੋਗ ਐਸਾ ਰਿਹਾ ਤੁਹਾਡੀ ਪੂਰੀ ਇਸ ਮੂਵੀ ਦੇ ਵਿੱਚ ਜਿਹਦੇ 'ਚ ਤੁਹਾਨੂੰ ਸਭ ਤੋਂ ਜ਼ਿਆਦਾ ਸਾਦਗੀ ਲੱਗੀ ਹੋਵੇ ਜਿਹੜਾ ਜਿਹੜਾ ਤੁਹਾਨੂੰ ਐ ਕਰਦੇ ਹੋਏ ਵੀ ਐਂ ਹੋਇਆ ਹੋਵੇ ਯਾਰ ਕਿਸ ਤਰ੍ਹਾਂ ਜਿਵੇਂ ਟ੍ਰੇਲਰ ਦੇ ਵਿੱਚ ਵੀ ਉਹ ਮਦਰ ਦਾ ਜਿਹੜਾ ਡਾਇਲੋਗ ਆ ਤੇ ਪਹਿਲਾਂ ਜਦੋਂ ਸਕ੍ਰਿਪਟ ਅਸੀਂ ਡਿਸਕਸ ਵੀ ਕਰਦੇ ਸੀ ਅੰਬਰ ਪਹਿਲਾਂ ਦੇ ਜਿਹਨੇ ਉਹ ਸਕ੍ਰਿਪਟ ਲਿਖੀ ਹੈ ਡੈਡੀ ਕੋਲ ਮੁੰਡੇ ਫੂਲ ਉਹਦੇ ਡਾਇਲੋਗ ਵੀ ਉਹਨੇ ਅੰਬਰ ਨੇ ਲਿਖੇ ਸੀ ਤੇ ਗੋਰਿਆਂ ਦਾ ਫਕਰ ਉਹ ਵੀ ਸਕ੍ਰਿਪਟ ਪੂਰੀ ਉਹਦੀ ਸੀ ਅਸੀਂ ਕਾਫੀ ਦੇਰ ਤੋਂ ਇਕੱਠੇ ਕੰਮ ਕਰ ਰਹੇ ਹਾਂ ਤੇ ਕੰਫਰਟ ਲੈਵਲ ਸਾਡਾ ਬਹੁਤ ਵਧੀਆ ਇਹਦੇ ਵਿੱਚ ਵੀ ਜੋ ਗੱਲ ਫਿਰ ਉਹ ਇਨੋਸੈਂਸ ਦੀ ਆਉਂਦੀ ਹੈ ਜਿਹੜੀ ਮਦਰ ਦਾ ਡਾਇਲੋਗ ਹੈ ਉਹ ਕਹਿੰਦਾ ਬੇਬੇ ਮੈਂ ਤੂੰ ਗਲਤ ਸਮਝ ਗਈ ਖੱਜਲ ਹੁੰਦਾ ਵੀ ਤੂੰ ਯਾਰ ਕਿਉਂ ਲਈ ਫਿਰਦਾ ਮੈਨੂੰ ਕਰਵਾਏਗਾ ਤੂੰ ਕਿਤੇ ਮੈਂ ਮਾਮੇ ਦੀ ਕੁੜੀ ਦਾ ਸਾਕ ਕਰਾ ਦੇਣਾ ਤੈਨੂੰ ਕਹਿੰਦਾ ਵੀ ਤੂੰ ਇੱਥੇ ਘਰ ਹੀ ਰਹਿ ਮੈਂ ਤੈਨੂੰ ਮਸਾਕ ਕਰਵਾ ਦੇਣਾ ਨਾਲ ਜਾ ਕੇ ਮੈਨੂੰ ਮਰਵਾਉਣਾ ਤੂੰ ਸਹੀ ਗੱਲ ਉਹ ਚੀਜ਼ ਝਲਕਦੀ ਜਿਹੜੇ ਤੁਹਾਡੇ ਡਾਇਲੋਗ ਰਹੇ ਤੇ ਜਿਵੇਂ ਤੁਹਾਡਾ ਇੱਕ ਖਾਸ ਡਾਇਲੋਗ ਜਿਹੜਾ ਸਭ ਤੋਂ ਜ਼ਿਆਦਾ ਉਹ ਮੁੱਛਲ ਆਉਂਦਾ ਹੈਗਾ ਹੈ ਨਾ ਉਹ ਕਿਸ ਤਰ੍ਹਾਂ ਦਾ ਵਿਚਾਰਾ ਸੀ ਇੱਕ ਵਾਰੀ ਉਹ ਲਫ਼ਜ਼ ਕਿਵੇਂ ਹੈ ਪਰੋਏ ਹੋਏ ਉਹ ਲਫ਼ਜ਼ ਸੀਗਾ ਮਤਲਬ ਕਿਸੇ ਦੇ ਘਰੇ ਆਏ ਤੇ ਮਤਲਬ ਕੁੜੀ ਵੱਲ ਵੇਖ ਕੇ ਫਿਦਾ ਹੋ ਗਿਆ ਇੱਕ ਹਿਸਾਬ ਦਾ ਹਨਾ ਉਹ ਕਾਈਂਡ ਆਫ ਫਲਰਟ ਹੀ ਕਹਿ ਸਕਦਾ ਨੈਗੇਟਿਵ ਜੇ ਆਪਾਂ ਕਹਿੰਦੇ ਵੀ ਉਹ ਕੁੜੀ ਅਮਰਿੰਦਰ ਦੀ ਸਹੇਲੀ ਸੀ ਤੇ ਮੈਂ ਉਹਦੇ ਤੇ ਲਾਈਨ ਮਾਰਦਾ ਸੀ ਫਿਰ ਮੈਂ ਨੈਗੇਟਿਵ ਵੱਜਾਂ ਮੈਨੂੰ ਤਾਂ ਪਤਾ ਹੀ ਨਹੀਂ ਉਹਦੀ ਕਿਤੇ ਗੱਲਬਾਤ ਹੈਗੀਗਾ ਤੇ ਫਿਰ ਮੈਂ ਤਾਂ ਆਪਣਾ ਆਪਣੀ ਟਰਾਈ ਦਾ ਮੈਂ ਬੈਸਟ ਕਰੂੰਗਾ ਹੀ ਹਨਾ ਕਲਾਸ ਫੜਦਾ ਹੱਥ ਨਾਲ ਹੱਥ ਵੱਜਦਾ ਹਨਾ ਤੇ ਬੇਬੇ ਦੱਸਣ ਲੱਗ ਪੈਂਦੀ ਹੈ ਵੀ ਸਾਡੀ ਕੁੜੀ ਇੱਕ ਜਮਾਤ ਪੜ੍ਹੀ ਹੈ ਇਹ ਹੈ ਉਹ ਹੈ ਅੰਬਰ ਭਾਈ ਨੇ ਆਪ ਵੀ ਦੱਸਿਆ ਆ ਰਿਹਾ ਸੀ ਬੋਲਣਾ ਇਹਨੂੰ ਤੇ ਉਹ ਬਹੁਤ ਜ਼ਿਆਦਾ ਵਧੀਆ ਲੋਕਾਂ ਨੇ ਅਸੈਪਟ ਕੀਤਾ ਬਿਲਕੁਲ ਅੱਛਾ ਜਿਵੇਂ ਅਮਰਿੰਦਰ ਭਾਜੀ ਇਸ ਮੂਵੀ ਦੇ ਵਿੱਚ ਜਿਵੇਂ ਇੱਕ ਤਾਂ ਤੁਸੀਂ ਆਹ ਕੁੜਤੇ ਵਾਲਾ ਗਾਣਾ ਗਾਇਆ ਹੈ ਨਾ ਹੋਰ ਇਸ ਤੋਂ ਬਾਅਦ ਜੇ ਆਪਾਂ ਦੂਜੇ ਗਾਣੇ ਦੀ ਗੱਲ ਕਰੀਏ ਜਿਹਦੇ ਨਾਲ ਥੋੜਾ ਸਭ ਤੋਂ ਜ਼ਿਆਦਾ ਲਗਾਓ ਵੈਸੇ ਸਾਰੇ ਗਾਣੇ ਹੁੰਦੇ ਆ ਪਰ ਸਭ ਤੋਂ ਜ਼ਿਆਦਾ ਲਗਾਓ ਯਾਰ ਕਿ ਵੀ ਇਹਨੂੰ ਵੀ ਇਹਦੇ ਵਿੱਚ ਇੱਕ ਸੈਡ ਸੌਂਗ ਹੈ ਹਾਂ ਉਹ ਮੈਨੂੰ ਕਾਫੀ ਪਸੰਦ ਹੈ ਗੀਤ ਓਕੇ ਕੀ ਕਹਿੰਦਾ ਉਹ ਗਾਣਾ ਜਦ ਮਿਲ ਕੇ ਬੈਠਾਂਗੇ ਤਾਂ ਗੱਲਾਂ ਬਹੁਤ ਕਰਨੀਆਂ ਨੇ ਕੁਝ ਮੇਰੇ ਰੋਣ ਦੀਆਂ ਤੇਰੇ ਵੱਖ ਹੋਣ ਦੀਆਂ ਹੈ ਲਾਉਣਾ ਗਲ ਦੇ ਨਾ ਤੈਨੂੰ ਮੈਂ ਅੱਖਾਂ ਫੇਰ ਭਰਨੀਆਂ ਨੇ ਜਦ ਮਿਲ ਕੇ ਬੈਠਾਂਗੇ ਤਾਂ ਗੱਲਾਂ ਬਹੁਤ ਕਰਨੀਆਂ ਨੇ ਅਰੇ ਬਹੁਤ ਕੁਝ ਅੱਛਾ ਹੁਣ ਮੈਂ ਜਿਹੜੀ ਇੱਕ ਗੱਲ ਕਰਨ ਲੱਗਿਆ ਤੁਹਾਡੇ ਦੋਨਾਂ ਦਾ ਵਿਊ ਉਹਦੇ ਉੱਤੇ ਅਲੱਗ ਅਲੱਗ ਹੋਊਗਾ ਉਹ ਹੋਊ ਨੈਚੁਰਲ ਗੱਲ ਹੈ ਉਸ ਗੱਲ ਹੀ ਐਸੀ ਸਵਾਲ ਐਸਾ ਹੀ ਹੈ ਕਿ ਉਹ ਤੁਸੀਂ ਆਪਣੇ ਦਿਲੋਂ ਦੱਸਿਓ ਉਹਦਾ ਜਵਾਬ ਦੇਖੋ ਤੁਸੀਂ ਦੋਨੋਂ ਲਾਈਵ ਸ਼ੋਜ਼ ਕਰਦੇ ਹੋ ਸਿੰਗਰ ਹੋ ਤੇ ਜਦੋਂ ਤੁਸੀਂ ਮੂਵੀ ਦੇ ਲਈ ਟਾਈਮ ਕੱਢਦੇ ਹੋ ਤਾਂ ਕਿਤੇ ਨਾ ਕਿਤੇ ਕੰਪਰੋਮਾਈਜ਼ ਤੁਹਾਨੂੰ ਆਪਣੇ ਲਾਈਵ ਸ਼ੋਜ਼ ਦੇ ਨਾਲ ਵੀ ਕਰਨਾ ਪੈਂਦਾ ਕੀ ਮਨ 'ਚ ਇਹ ਖਿਆਲ ਵੀ ਆਉਂਦਾ ਯਾਰ ਉਹਨੇ ਪੈਸੇ ਤਾਂ ਇੱਧਰ ਨਹੀਂ ਬਣਨੇ ਹੈਗੇ ਜਿੰਨੇ ਮੈਂ ਲਾਈਵ ਸ਼ੋਜ਼ ਤੋਂ ਕਮਾਉਣੇ ਹੈਗੇ ਮੈਂ ਆਪਣਾ ਲਾਈਵ ਸ਼ੋਅ ਕਿਉਂ ਮਿਸ ਕਰਾਂ ਜਾਂ ਐਸਾ ਉਸ ਇਹ ਚੱਲਦਾ ਇੱਕ ਚੀਜ਼ ਤਾਂ ਭਾਈ ਸੈੱਟ ਨਹੀਂ ਪੈਣੀ ਹੋਈ ਆ ਜੋ ਮਰਜ਼ੀ ਆਪਾਂ ਇੱਕ ਚੀਜ਼ ਹੁਣ ਇੱਕ ਚੀਜ਼ ਆ ਵੀ ਹੁਣ ਦਿਲ ਤਾਂ ਪਿੰਡ ਜਾਣ ਨੂੰ ਵੀ ਕਰਦਾ ਪਰ ਨਹੀਂ ਇੱਥੇ ਹੁਣ ਕੰਮ ਆ ਫਿਲਮ ਦਾ ਪ੍ਰਮੋਸ਼ਨ ਕੰਟੀਨਿਊਲੀ ਬਾਹਰ ਜਾਣਾ ਪੈਣਾ ਸ਼ੋਅ ਛੱਡੇ ਜਾਂਦੇ ਆ ਨੋ ਡਾਊਟ ਹੁਣ ਮਾਰਚ ਦੇ ਵਿੱਚ ਤਾਂ ਸ਼ੋਅ ਹੁੰਦਾ ਜਦੋਂ ਅਸੀਂ ਸ਼ੂਟ ਕੀਤਾ ਸੀਗਾ ਅਸੀਂ ਆਪਣੇ 15-18 ਸ਼ੋਅ ਛੱਡੇ ਸੀਗੇ ਪੈਸੇ ਦੀ ਗੱਲ ਨਹੀਂ ਜੀ ਕਿਸੇ ਚੀਜ਼ 'ਚ ਆਪਾਂ ਨਵੇਂ 'ਚ ਪੜਾਵ ਰੱਖਣਾ ਤੇ ਆਪਾਂ ਨੂੰ ਕਰਨਾ ਪੈਣਾ ਕੁਛ ਨਾ ਕੁਛ ਰਿਸਕ ਲੈਣਾ ਪੈਣਾ ਉਹ ਪੈਸੇ ਦੀ ਗੱਲ ਨਹੀਂ ਹੁੰਦੀ ਆਪਾਂ ਨੂੰ ਰਿਸਕ ਲੈਣਾ ਪੈਣਾ ਜੇ ਆਪਾਂ ਨਵੀਂ ਚੀਜ਼ ਕਰਨ ਲੱਗੇ ਹਾਂ ਉਹ ਆਪਣੀ ਪੂਰੀ ਡੈਡੀਕੇਸ਼ਨ ਨਾਲ ਕਰਾਂਗੇ ਤੇ ਆਪਾਂ ਨੂੰ ਉਧਰੋਂ ਵੀ ਉਨਾ ਹੀ ਹੋਣਾ ਤੇ ਇਧਰੋਂ ਵੀ ਇੰਨਾ ਹੀ ਹੋਣਾ ਤੇ ਮਿਹਨਤ ਕਰਾਂਗੇ ਮਿਹਨਤ ਦਾ ਫਲ ਤਾਂ ਮਿਲਣਾ ਹੀ ਆ ਸਾਰੇ ਪਾਸੇ ਇਹ ਵੀ ਗੱਲ ਤੇ ਇਹਦੇ ਲਈ ਕਿਤੇ ਜਲਦਬਾਜ਼ੀ ਵੀ ਰਹਿੰਦੀ ਫਟਾਫਟ ਨਿਬੜੀ ਹੈ ਜਾਣਾ ਵੀ ਹੈ ਕਿ ਮੇਰਾ ਲਾਈਵ ਸ਼ੋਅ ਹੈ ਇਹ ਉਹ ਨਹੀਂ ਉਹ ਨਹੀਂ ਹੋਣਾ ਚਾਹੀਦਾ ਉਹ ਨਹੀਂ ਹੋਣਾ ਚਾਹੀਦਾ ਤਾਂ ਮੇਰੇ ਹਿਸਾਬ ਨਾਲ ਨਹੀਂ ਹੋਣਾ ਚਾਹੀਦਾ ਜਿਹੜੀ ਚੀਜ਼ ਤੁਸੀਂ ਆਪਣਾ ਬੈਸਟ ਦਿੰਦੇ ਪਏ ਹੋ ਤੇ ਉਹ ਬੈਸਟ ਦਈਏ ਹਨਾ ਡਾਇਰੈਕਟਰਸ ਦੀ ਵੀ ਗੱਲ ਹੁਣ ਸਾਡੀ ਸਾਰੀ ਟੀਮ ਤੁਸੀਂ ਦੇਖ ਸਕਦੇ ਹੋ ਜਿਹੜੀ ਟੀਮ ਜਿਹੜੀ ਚੀਜ਼ ਨਾਲ ਜੁੜੀ ਆ ਉਹ ਸਿਰੇ ਤੱਕ ਨਿਭਾਊਗੀ ਜੇ ਰਾਈਟਰ ਜੁੜਿਆ ਸਾਡੀ ਫਿਲਮ ਨਾਲ ਰਾਈਟਰ ਜੁੜਿਆ ਹੋਇਆ
ਉਹ ਜਦ ਤੱਕ 31 ਤਰੀਕ ਨੂੰ ਰਿਲੀਜ਼ ਨਹੀਂ ਹੁੰਦੀ ਉਦ ਤੱਕ ਉਹਦੇ ਮਾਈਂਡ 'ਚ ਕੁਛ ਹੋਰ ਨਹੀਂ ਆਉਣਾ ਚਾਹੀਦਾ, ਉਹ ਸਿਰਫ ਆਹੀ ਚੱਲੂਗੀ. ਉਹ ਡਬਿੰਗ 'ਤੇ ਵੀ ਕੋਲ ਬੈਠਾ ਤੇ ਉਹ ਐਡੀਟਿੰਗ 'ਤੇ ਵੀ ਕੋਲ ਬੈਠਾ. ਡਾਇਰੈਕਟਰ ਆ ਉਹਦੇ ਦਿਮਾਗ 'ਚ 31 ਜੁਲਾਈ ਤੱਕ ਅੰਗਰੇਜ਼ ਹੋਣੀ ਚਾਹੀਦੀ ਆ, ਉਸ ਤੋਂ ਬਾਅਦ 'ਚ ਕੋਈ ਅਗਲੀ ਚੀਜ਼ ਕਰੇ. ਐਂ ਨਹੀਂ ਵੀ ਇੱਕ ਡਾਇਰੈਕਟਰ ਨੇ ਇਹ ਸ਼ੂਟ ਕਰਤੀ, ਫਿਰ ਮੈਂ ਐਡਿਟ ਕੋਈ ਹੋਰ ਕਰਵਾਈ ਜਾਂਦਾ ਉੱਥੇ ਡਾਇਰੈਕਟਰ ਉੱਥੇ ਬੈਠਾ ਐਡਿਟ ਕੋਈ ਹੋਰ ਕਰਵਾ ਰਿਹਾ ਤੇ ਉਹਨੇ ਡਾਇਰੈਕਟਰ ਨੇ ਕਿਹਾ ਕਿਤੇ ਹੋਰ ਸ਼ੁਰੂ ਕਰ ਲਈ ਫਿਲਮ. ਉਹਦਾ ਨਹੀਂ ਹੋਣਾ ਚਾਹੀਦਾ, ਉੱਥੇ ਬੈਠਾ ਉਸੇ ਟਾਈਮ ਉਹਦੇ ਬੈਠਾ ਹੋਣਾ ਚਾਹੀਦਾ, ਕਿ ਉਹਨੂੰ ਪਤਾ ਨਾ ਉਹਨੇ ਕੀ ਪ੍ਰੋਡਕਟ ਬਣਾਇਆ. ਉੱਥੇ ਐਡਿਟ ਨਹੀਂ ਕਰਵਾ ਸਕਦਾ, ਫੀਲਿੰਗ ਨਾਲ ਬਣਾਇਆ ਹੁੰਦਾ ਉਹ ਚੀਜ਼. ਇਸ ਚੀਜ਼ 'ਚ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ, ਜੇ ਕੋਈ ਕਰਦੇ ਵੀ ਵੀਰ ਭਰਾ ਤੇ ਨਹੀਂ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ. ਇਹੀ ਗੱਲ. ਅੱਛਾ ਅਮਰਿੰਦਰ, ਜਿਵੇਂ ਇੱਕ ਕੈਰੈਕਟਰ ਤੋਂ ਬਾਅਦ ਬਹੁਤ ਅਦਾਕਾਰਾਂ ਤੋਂ ਅਸੀਂ ਇਹ ਸੁਣਿਆ ਕਿ ਵੀ ਯਾਰ ਜਦੋਂ ਇੱਕ ਕੈਰੈਕਟਰ 'ਚ ਬੰਦਾ ਖੁੱਭ ਜੇ ਨਾ, ਫਿਰ ਉਹ 'ਚੋਂ ਨਿਕਲਣ ਦੇ ਲਈ ਥੋੜ੍ਹਾ ਟਾਈਮ ਲੱਗਦਾ. ਹੁਣ ਜਦੋਂ ਤੁਸੀਂ ਇਸ ਕੈਰੈਕਟਰ 'ਚ ਖੁੱਭ ਗਏ, ਇੰਨੇ ਦਿਨ ਸ਼ੂਟਿੰਗ ਚੱਲੀ ਕਿ ਵੀ ਅਮਰਿੰਦਰ ਇੱਦਾਂ ਹੈ, ਬਹੁਤਾ ਭੋਲਾ ਸਾਹੂ ਹੈ, ਉਹ ਕੈਰੈਕਟਰ ਤੋਂ ਬਾਹਰ ਆ ਕੇ ਜੇ ਤੁਸੀਂ ਆਮ ਵਿਚਰ ਰਹੇ ਹੋ, ਉੱਥੇ ਵੀ ਕੋਈ ਐਸੀ ਝਲਕ ਤੁਹਾਨੂੰ ਲੱਗੀ ਕਿ ਵੀ ਯਾਰ ਉਹ ਮੈਂ ਤਾਂ ਕੈਰੈਕਟਰ 'ਚ ਇਹ ਤਾਂ ਕੈਰੈਕਟਰ ਦੀ ਫੀਲਿੰਗ ਸੀ? ਬਹੁਤ ਔਖਾ ਕੰਮ ਸੀਗਾ ਇਹ, ਕਿਉਂਕਿ ਜਿੰਨੇ ਕੁ ਪੈਸ਼ਨ ਦੇ ਨਾਲ ਅਸੀਂ ਇਹ ਫਿਲਮ ਕੀਤੀ ਸੀ ਨਾ, ਤੇ ਜਿਹੋ ਜਿਹਾ ਫਿਲਮ ਦਾ ਮਾਹੌਲ ਸੀਗਾ, ਭਾਵੇਂ ਉਹ ਪੂਰਾ ਐਂਬੀਅੰਸ ਸੀ, ਭਾਵੇਂ ਮੇਰੇ ਕੱਪੜੇ ਸੀ, ਭਾਵੇਂ ਹੇਅਰ ਸਟਾਈਲ ਸੀ, ਬਾਕੀ ਸਾਰੀਆਂ ਚੀਜ਼ਾਂ ਸੀ, ਤੇ ਉਹ ਬਹੁਤ ਖੋਭਣ ਵਾਲਾ ਕੰਮ ਸੀਗਾ. ਫਿਲਮ ਫਿਨਿਸ਼ ਕਰਨ ਤੋਂ ਬਾਅਦ ਜਦੋਂ ਮੈਂ ਉਸ ਤੋਂ ਬਾਅਦ ਮੇਰਾ ਕੈਨੇਡਾ ਦਾ ਟੂਰ ਸੀਗਾ, ਯੂਐਸ ਕੈਨੇਡਾ ਦੇ ਸ਼ੋਅ ਸੀਗੇ ਮੇਰੇ ਫਿਲਮ ਦੀ ਪ੍ਰਮੋਸ਼ਨ ਲਈ, ਤੇ ਮੈਂ ਉੱਥੇ ਵੀ ਉਸ ਚੀਜ਼ ਚੋਂ ਬਾਹਰ ਬਹੁਤ ਔਖਾ ਨਿਕਲ ਪਾ ਰਿਹਾ ਸੀਗਾ. ਇੰਝ ਲੱਗਦਾ ਕਿ ਜਿਵੇਂ ਤੁਸੀਂ ਇੱਕ ਇੱਕ ਜਨਮ ਤੋਂ ਬਾਅਦ ਦੂਸਰੇ ਜਨਮ 'ਚ ਕਿੱਥੇ ਜਾ ਰਹੇ ਜੇ. ਜਦੋਂ ਸੈੱਟ ਛੱਡਿਆ ਸੀ ਸਾਰੇ ਇਮੋਸ਼ਨਲ ਸੀਗੇ ਉੱਥੇ, ਸਾਰੇ ਇਮੋਸ਼ਨਲ, ਸਾਰੇ ਸਪੋਟ ਵਾਈਜ਼ ਲੈ ਕੇ ਐਂਡ ਤੱਕ ਸਾਰੇ ਇਮੋਸ਼ਨਲ ਸੀ. ਜੀ ਨਹੀਂ ਸੀ ਕਰਦਾ ਪਿਆ ਹੁੰਦਾ ਕਿਸੇ ਨੂੰ, ਬਾਕੀ ਸਭ ਰਾਜਸਥਾਨ. ਇੱਕ ਮੈਂ ਤੁਹਾਨੂੰ ਇਮੋਸ਼ਨਲ ਵਾਕਿਆ ਦੱਸਦਾ ਉੱਥੇ ਦਾ. ਮੈਂ ਵੈਨਿਟੀ ਦੇ ਵਿੱਚ ਬੈਠਾ ਤੇ ਮੇਰੇ ਨਾਲ ਸੀਗਾ ਮੇਰਾ ਮਿੱਤਰ ਕਰਨ, ਹਨਾ, ਤੇ ਉਹ ਵੈਨਿਟੀ ਦੇ ਥੱਲੇ ਖੜਾ. ਉਹਨੇ ਮੈਨੂੰ ਗੱਲ ਦੱਸੀ, ਕੋਈ ਬਜ਼ੁਰਗ ਜਿਹਾ ਬੰਦਾ ਸੀ ਰਾਜਸਥਾਨ ਦਾ, ਹਨਾ, ਉਹਦਾ ਕਿਤੇ ਜਵਾਕ ਜਿੱਦ ਕਰਦਾ ਹੋਣਾ ਵੀ ਮੈਨੂੰ ਸ਼ੂਟਿੰਗ ਦਿਖਾ ਕੇ ਲਿਆ. ਤੇ ਉਹ ਸ਼ੂਟਿੰਗ ਦੇ ਵਿੱਚ ਅਸੀਂ ਫੋਟੋਗ੍ਰਾਫੀ ਪਾਈਆਂ ਸੀਗਾ, ਇੱਕ ਟਿੱਲਾ ਸੀਗਾ, ਟਿੱਲੇ ਦੇ ਉੱਤੇ ਕਾਫੀ ਸਾਰੇ ਲੋਕ ਖੜੇ ਸੀਗੇ, ਉੱਥੇ ਘੱਟੋ ਘੱਟ 200 ਬੰਦਾ ਸ਼ੂਟਿੰਗ ਦੇਖ ਰਿਹਾ ਸੀਗਾ. ਉਹ ਬਜ਼ੁਰਗ ਆਇਆ ਤੇ ਉਹ ਕਹਿੰਦਾ ਵੀ ਸ਼ੂਟਿੰਗ ਦੇਖਣਾ ਹੈ, ਤੇ ਵੀ ਬੱਚਾ ਜਿੱਦ ਕਰ ਰਿਹਾ, ਇਸਕੋ ਸ਼ੂਟਿੰਗ ਦੇਖਣਾ ਹੈ. ਉਹਨੂੰ ਕਹਿੰਦਾ ਨਾਲ ਕਰਨ ਨੂੰ, ਹਨਾ, ਕਰਨ ਕਹਿੰਦਾ ਜਾਓ ਦੇਖ ਲਓ, ਹਨਾ, ਕੋਈ ਗੱਲ ਨੀ, ਤੁਸੀਂ ਟਿੱਲੇ ਤੇ ਚਲੇ ਜਾਓ, ਤੁਹਾਨੂੰ ਕੋਈ ਡਿਸਟਰਬ ਨੀ ਕਰੂਗਾ. ਹਨਾ ਕਹਿੰਦਾ ਪੈਸਾ ਤਾਂ ਨੀ ਲੱਗੇਗਾ. ਆਹ ਗੱਲ ਕਹੀ ਹੈ ਨਾ ਕਰਨ ਆ ਕੇ ਮਿਲਦਾ ਸੀ, ਮੈਂ ਬੜਾ ਇਮੋਸ਼ਨਲ ਜਿਹਾ ਰਹਿਣਾ ਵੀ ਵਿਚਾਰੇ ਉਹਨੂੰ. ਫਿਰ ਮੈਂ ਕੋਲ ਵੈਨਿਟੀ 'ਚ ਭਾਇਆ ਉਹਨੂੰ, ਅਸੀਂ ਖਵਾਇਆ ਪਿਆ ਵੀ, ਤੇ ਉਸ ਤੋਂ ਬਾਅਦ ਮੈਂ ਉਹਨੂੰ ਸੱਟ ਲਿਆ ਕਿ ਮੈਂ ਇੱਥੇ ਕੁਰਸੀ ਡੱਕ ਬਹਿ, ਤੂੰ ਸ਼ੂਟਿੰਗ ਦੇਖ. ਉਹ ਇੰਨੇ ਮਤਲਬ ਅਨਵੇਅਰ ਹੈ ਇਸ ਚੀਜ਼ ਤੋਂ, ਕਹਿੰਦਾ ਪੈਸਾ ਤਾਂ ਨਹੀਂ ਲੱਗੇਗਾ. ਵਿਚਾਰਾ ਇੰਨਾ ਸੀਗਾ, ਮੈਨੂੰ ਬਹੁਤ ਵਧੀਆ ਗੱਲ ਲੱਗੀ. ਇੱਥੋਂ ਇੱਕ ਗੱਲ ਹੋਰ ਹੀ ਪਤਾ ਲੱਗਦੀ ਹੈ ਮੀ, ਹਾਂਜੀ, ਕਹਿੰਦੇ ਆ ਨਾ ਕਿ ਜਿਵੇਂ ਚੌਲ ਪੱਕੇ ਆ ਜਾਂ ਨਹੀਂ, ਇੱਕ ਚੌਲ ਚੱਕ ਕੇ ਪਤਾ ਲੱਗ ਜਾਂਦਾ. ਉੱਥੇ ਦੇ ਲੋਕਾਂ ਦੀ ਇਨੋਸੈਂਸ ਵੀ ਇੱਥੇ ਪਤਾ ਲੱਗ ਜਾਂਦੀ. ਬਹੁਤ ਸਪੋਰਟ ਕੀਤੀ, ਬਹੁਤ ਸਪੋਰਟ ਕੀਤੀ ਆ ਉੱਥੇ. ਹੁਣ ਜਿੱਦਾਂ ਉੱਥੇ ਜਾ ਕੇ ਸੈਟਲ ਆਉਣ ਦਾ ਮਕਸਦ ਇਹ ਸੀਗਾ, ਸੈਟਲ ਆਉਣਾ ਸੀ ਤੇ ਪੰਜਾਬ 'ਚ ਵੀ ਲੱਗ ਸਕਦਾ ਸੀਗਾ. ਇੱਥੇ ਕਿਤੇ ਬਿਜਲੀ ਦਾ ਖੰਭਾ ਆ ਗਿਆ, ਕਿਤੇ ਟਾਵਰ ਆ ਗਿਆ, ਕਿਤੇ ਕੁਛ ਆ ਗਿਆ, ਐਡੀਟਿੰਗ ਦੇ ਵਿੱਚ ਖਜਲ ਆਉਣਾ ਸੀ. ਉੱਥੇ ਦੂਰ ਦੂਰ ਤੱਕ ਹੈ ਨਹੀਂ ਸੀ ਕੁਛ, ਕੁਛ ਕੁ ਏਰੀਏ ਦੇ ਵਿੱਚ. ਬਾਕੀ ਰਾਜਸਥਾਨ ਬਹੁਤ ਸੋਹਣਾ, ਕੁਛ ਕੁ ਏਰੀਏ ਦੇ ਵਿੱਚ ਇੱਦਾਂ ਦੀ ਜਗ੍ਹਾ ਸੀਗੀ ਵੀ ਜਿੱਥੇ ਨਹੀਂ ਸੀ ਉਹ ਦੇਖਣ ਨੂੰ ਮਿਲਦਾ, ਤੇ ਉੱਥੇ ਸਾਡੇ ਲਈ ਈਜ਼ੀ ਸੀਗਾ, ਮਤਲਬ ਹਰੇਕ ਫਰੇਮ ਬਣਾਉਣਾ ਈਜ਼ੀ ਸੀ ਉੱਥੇ, ਸਾਰਾ ਕੁਛ ਪ੍ਰੋਵਾਈਡ ਸੀ ਸਾਨੂੰ. ਬਾਕੀ ਡਿਸਟਰਬੈਂਸ ਨਹੀਂ ਸੀ ਉੱਥੇ, ਆ ਕੇ ਲੋਕਾਂ ਮੁੱਛਣ ਵੱਟ ਨਹੀਂ ਦਈਆਂ, ਇੱਥੇ ਕਿਵੇਂ ਫਿਰਦੇ ਤੁਸੀਂ, ਉਹ ਚੀਜ਼ ਨਹੀਂ ਸੀ ਉੱਥੇ. ਅੱਛਾ, ਸਹੀ ਗੱਲ, ਉਹ ਚੀਜ਼ ਤੋਂ ਬਚਾ ਸੀ ਸਾਨੂੰ. ਚਲੋ ਗੁੱਡ ਹੈ.